वेटर वेटर, नाम क्या आपका? अली हैदर सर। भाई इसको ना गर्म करवा के लाओ, इसको भी गर्म करवा के लाओ, इसको भी गर्म करवा के लाओ, जल्दी जाओ। सर मेहरबानी है, चौथा बोल दड़ा सूबदा है, मिनट बाद गर्म कह देंगे ये सर। मेहरबानी है सर, और भी गेस्ट बैठे ने, उन्होंने भी सर्विस देनी है। रिक्वेस्ट है सर, माइंड ना करो प्लीज। जी सर, फिर भी गर्म करके लेना है। एक गर्म करके लेना, तेरी ड्यूटी है। मैं तेनू मिनट मिनट बाद नहीं, मैं तेनू एक सेकंड सेकंड के बाद कहूँगा, तू गर्म करके ले आई जा, नाले चौथा बॉल नजर ला रहा मैनू। नहीं सर, मैं तो नजर ला रहा मेरी खुराक ते। नो सर, मैनू तो तुहाडा ख्याल ही बहुत है सर, कि तुहाडी सेहत नू थोड़ा यार, मेरी सेहत मेरा सूप, मैं पैसे देने, तेरी ड्यूटी है, तू इनू गर्म करके लिया। फिर ओवन इतने रख देना, मिनट बाद करी जाए आप ही। की रख देना इतने ओवन? ओवन नू बुला उधरों। मैं ले आऊं, तू आ गर्म करके लिया यार, जा यार, यार जा। अच्छा वेला पे प्राणी रिक्वेस्ट है, तर जा तू, फिर जा दूजा वेटर भेज, कोई वेटर भेज कोई और। अस्सलाम वालेकुम नादरीन, प्रोग्राम च खुश आमदीद नादरीन। अज मैं फैसला नादरीन, जड़ा सूप है ना, ये मेरा फेवरेट आ सूप। ओए जिनी देर तक इत्थे तक ना ना आजे, मैनू सुकून नहीं आता। मैं बहुत सूप पीना, सर्दियाँ आन दी, मैं गर्मियों भी पीना, यकीन करो। आए सच्ची मुची कसम वाली गल है कि मैं सूप का बहुत शदाई हाँ। अज मैं सूप पीना इस होटल, इत्थे दा सूप मैनू बहुत पसंद आ, और तुसी भी कभी आना इत्थे, सुभान अल्लाह सूप ऐसा बई ओहो हो। तो गर्म ए दूसरा प्याला, बकवास कर रहा, तीसरा चौथा कोई नहीं, ए दूसरा वा, तीसरा इस तो बाद आना ले। तो मैं हूँ एको बारी पी लवा, फिर मैं जल्दी रज जाना। इस तो मैं थोड़ा थोड़ा तरह पी, एक प्याली पी लेना, फिर उस तो बाद मैं तरह अद्धे एक घंटे का रैसट इधर उधर करके मिगड़ से इंतजाम करके फिर मैं दूजा पी लेना। तो वो जारी बात उन्नी देर ठंडा हो जाना, कट्ठा मैं पी नहीं सकता। तो इस तो एम दूजे भेज दे वेखना, वेटर भाई दूसरे वेटर। तेरा नाम की है? एहतिशाम अली। भाई इसको ना गर्म करवा के लाना है, और गर्म ऐसे करवाना है कि बहुत भी मुँह ना सड़े, नॉर्मल चस्के वाला। अच्छा तुसी इतने वेटर हाँ, इतने गुसल करना है जी। पहले मुँह हत्थ हो गया उरिया आ लै के जा, अभी इनू गर्म करा के लिया है, अभी धो के लिया। नहीं तू ये तो नाल ही मुँह धो गया जा, सूप ना ही मुँह धो गया, मेरा बस नहीं चलता, मैं तेरा नहा भी लिया करा। तेनू पता नहीं मैं कितना फिर मैनू चट्टोंगे तू कि मरे धो के लै के आना, तुहानू नीला थोथा वा एडा, तू हीरा तेनू चट के मरना, मैं हीरा चौंझा लांदा ते तू भी आ की यार, वेटर केड़े इत्थे, मैं कदे मरासी होटल ते आ गया। चल गरम करा के लिया, ए फड़ी इनू कह रोंग नंबर। अस्सलाम वालेकुम सर, रोंग नंबर रोंग नंबर सर प्लीज, ओके सर, रोंग नंगू रोंग नंगा। सही गर्म करके ले आया? हाँ जी सर। ते बॉल अगला बॉल वो सर लाता बस गर्म होंदे? नहीं नहीं पूरा अगला बॉल बड़ा नवा, डेले तेरे बाहर आ गए, मैं पैसे नहीं देने। किनवा बॉल है मेरा? पंजवा सर। तीन तेरा फुफड़ सोहरा पी गया, मैं मेरा तीसरा दो पीते तीसरा होना वा। किन्ने बंदियां दा एक बॉल हुंदा? चार बंदियां दा। किन्ने पी ले मैं? दो पी ले। किन्ने बंदियां दा मैं पी लिया? अठ लोगों दा ते तुसीं पी बैठे। ते एक होर लिया तुहाडे लई सर? नहीं मैं इत्थों रोड़ना वा बाहर, मैं ही पीना वा। जान दो गुस्से नूं। इत्थे नजर लाउणी है खलो के मैनू, चम्मच गिन रहे हैं। वो तू मेरा गिन रहे हैं? कैसा बदतमीज आदमी, तेरा मैनेजर कौन है? मैनेजर सर नवीद साहब है। कौन है? मलक नवीद साहब। मलक नवीद साहब हाँ जी, उन्हें बुला के लिया जरा, टेबल साफ कर देना।
ਟੇਬਲ ਸਾਫ ਕਰ ਰਹੇ ਹੋ? ਹਾਂਜੀ। ਉਹ ਇੱਥੇ ਦੇ ਮੈਨੇਜਰ ਟੇਬਲ ਸਾਫ ਕਰ ਦੇਣ ਅਤੇ ਉਹ ਕਰਦੇ ਹੋਣਗੇ ਉਹ, ਮਤਲਬ ਉਹ ਇਹ ਉਹਨਾਂ ਦੀ ਇਹ ਉਹਦਾ ਨਿਸ਼ਾਨੀ ਹੁੰਦੀ ਆ ਜਿਹੜਾ ਵਫ਼ਾਦਾਰ ਹੁੰਦਾ ਬੰਦਾ। ਬਿਲਕੁਲ ਕਿ ਉਹਨੇ ਨਹੀਂ ਦੇਖਣਾ ਮੈਂ ਮੈਨੇਜਰ, ਉਹਨੇ ਆਪ ਵੀ ਕਰਨ ਲੱਗ ਪੈਣਾ। ਇਹਦਾ ਮਤਲਬ ਉਹ ਅੱਛਾ ਇਨਸਾਨ ਹੋਏਗਾ ਜਾਂ ਉਹਨੂੰ ਬੁਲਾ ਕੇ ਲਿਆ। ਇਹਨੂੰ ਛੱਡ ਦੇ, ਇਹਨੂੰ ਕਿਤੇ ਲੈ ਕੇ ਜਾਣਾ ਥੱਲੇ ਨੇ, ਮੈਂ ਆਵਾਜ਼ ਥੱਲੇ ਇੱਥੋਂ ਇਹਦੇ ਕਿ ਸਪੀਕਰ ਲੱਗੇ ਨਾਲ, ਇੱਥੋਂ ਆਵਾਜ਼ ਦੇ ਦੀ ਉਹਨੀ ਨਹੀਂ ਆਵਾਜ਼ ਨਿਕਲਦੀ। ਕਹਿ ਮਲਕ ਸਾਹਿਬ, ਮਲਕ ਸਾਹਿਬ ਇੱਧਰੋਂ ਕਿੱਧਰੋਂ ਆਉਣਾ ਉਹਨਾਂ ਨੇ, ਤਸ਼ਤਰੀ ਮਰੇ ਤਸ਼ਤਰੀ 'ਚੋਂ ਆਉਣਾ ਉਹਨਾਂ ਨੇ, ਇਹਨੂੰ ਮਲਕ ਸਾਹਿਬ ਸਪਾਈਡਰਮੈਨ ਆਓ। ਇੱਧਰੋਂ ਕਿੱਧਰੋਂ ਆਉਣਾ ਉਹਨਾਂ ਨੇ, ਉਹ ਉੱਧਰ ਨੂੰ ਮੂੰਹ ਕਰਕੇ ਆਉਂਦਾ ਨਵੀਦ ਸਾਹਿਬ, ਨਵੀਦ ਨਾ ਵਾ ਮੈਨੇਜਰ, ਮਲਕ ਨਵੀਦ ਸਾਹਿਬ। ਅਸਲਾਮ ਵਾਲੇਕੁਮ। ਇੱਕ ਮਿੰਟ, ਸਾਰੇ ਦੱਸੋ ਤੁਸੀਂ ਮਲਕ ਨਵੀਦ ਸਾਹਿਬ ਜੀ? ਜੀ ਜੀ ਠੀਕ ਆ। ਹਾਂਜੀ ਸਰ। ਇਹ ਇੱਧਰ ਆ, ਇਹ ਤੁਸੀਂ ਬੰਦਾ ਰੱਖਿਆ ਜੀ ਸਰ, ਇਹਨੂੰ ਬੋਲਣ ਦੀ ਤਮੀਜ਼ ਨਹੀਂ, ਇਹਨੂੰ ਗਾਹਕ ਨਾ ਕਸਟਮਰ ਸੇ ਬਾਤ ਕਰਨੇ ਕੀ ਤਮੀਜ਼ ਨਹੀਂ ਹੈ। ਇਹ ਮੇਰਾ ਦੂਸਰਾ ਪਿਆਲਾ ਹੈ, ਇਹ ਗਿੰਡ ਰਿਹਾ ਹੈ। ਮੇਰੀ ਅੰਮੀ ਇੱਥੇ ਹੁੰਦੀ ਨਾ, ਉਹਨੇ ਇਹਨੂੰ ਚਪੇੜਾਂ ਮਾਰਨੀਆਂ ਸੀ ਕਿ ਮੇਰੇ ਪੁੱਤ ਦਾ ਖਾਧਾ ਗਿਣਦਾ ਤੂੰ। ਇਹਨੂੰ ਇਹਨੂੰ ਕੀ ਤਕਲੀਫ ਆ, ਮੈਂ 10 ਪਿਆਲੇ ਪੀਵਾਂ, ਮੈਂ 8 ਪੀਵਾਂ, ਮੈਂ 7 ਪੀਵਾਂ, ਮੈਂ ਰੋਜ਼ ਗਰਮ ਕਰਾਵਾਂ, ਮੈਂ ਸਮਝ ਰਹੇ ਨਾ। ਆਹ ਇਹ ਦੇਖਿਆ ਮੇਰਾ ਪੁੱਤ ਗਰਮ ਕਰਾ ਕੇ ਲਿਆ, ਤੂੰ ਨਸ਼ਾ ਆਬੂ ਆਬੂ ਜਿਹਾ ਕਰਵਾ ਲਿਆ। ਫਿਰ ਤੂੰ ਪਤਾ ਨਹੀਂ ਲੰਗੜਾ ਉੱਤੇ ਆਉਂਦੇ ਆਉਂਦੇ ਠੰਡਾ ਹੋ ਜਾਂਦਾ, ਤੂੰ ਇੰਨੀ ਦੇਰ ਬਾਅਦ ਆਉਂਦਾ, ਜਾਨ ਛਡਾਉਣੀ ਸੀ ਬੇਟਾ ਤੂੰ। ਮੈਂ ਤੈਨੂੰ ਪਤਾ ਨਹੀਂ ਲੱਗਦਾ ਐਚਓਜੀ ਸਾਹਿਬ ਆਏ ਨੇ ਯਾਰ, ਸੂਪ ਦੇਖ ਕੇ ਆਇਆ ਜਿਹੜਾ ਹੋਰ ਬੋਲ, ਇਸ ਤੋਂ ਬਾਅਦ ਉਹ ਰੈਡੀ ਹੋਇਆ ਕਿ ਨਹੀਂ ਉਹ ਲਿਆ ਫਟਾਫਟ ਸਰ ਵਾਸਤੇ। ਤੁਹਾਡਾ ਨਾਮ ਕੀ ਸਰ? ਨੁਮਾਨ ਅਮਜਦ। ਨੁਮਾਨ ਤੁਸੀਂ ਇੱਥੇ ਕੀ ਕਰਦੇ? ਮੈਂ ਤਾਂ ਸੂਪ ਪੀਣ ਆਇਆ। ਸੂਪ ਪੀਣ ਆਏ? ਕਿੱਥੇ ਬਹਿ ਕੇ ਪੀ ਰਹੇ ਤੁਸੀਂ? ਨੀਚੇ। ਨੀਚੇ ਅਤੇ ਉੱਤੇ ਕੀ ਕਰਨਾ ਹੈ? ਤੁਹਾਨੂੰ ਦੇਖਣ ਆਇਆ। ਇਕੱਲੇ ਹੀ ਆਏ ਕਿ ਨਾਲ ਭਾਈ ਵੀ ਆਇਆ ਕੋਈ? ਫੈਮਿਲੀ। ਫੈਮਿਲੀ ਆਈ? ਤੂੰ ਥੱਲੇ ਹੀ ਦੇਖ ਲੈਣਾ ਸੀ ਫਿਰ। ਬੜੀ ਖੁਆਇਸ਼ ਸੀ ਤੁਹਾਨੂੰ ਦੇਖਣਾ, ਮੈਂ ਜਿੱਥੇ ਪਤਾ ਲੱਗਦਾ ਸੀ ਮੈਂ ਉੱਥੇ ਜਾਂਦਾ ਸੀ, ਪਰ ਤੁਸੀਂ ਉੱਥੋਂ ਨਿਕਲ ਜਾਂਦੇ ਸੀ। ਅੱਛਾ, ਕੀ ਕਰਦੇ ਤੁਸੀਂ? ਮੈਂ ਕੱਪੜੇ ਦਾ ਕੰਮ ਕਰ। ਕਿੱਥੇ? ਵਕੀਲਾਂ ਨੇ ਕਹਿੰਦੇ। ਸ਼ੇਖ ਹਾਂ ਤੁਸੀਂ? ਸ਼ੇਖ। ਅੱਜ ਪਹਿਲੀ ਵਾਰ ਸੂਪ ਪੀ ਰਹੇ ਹੋ? ਇੰਨਾ ਚਾਰ ਬੋਲ ਪੀ ਗਏ ਹੋ, ਪਹਿਲੀ ਵਾਰ ਪੀ ਰਹੇ ਹੋ? ਮੈਂ ਕਿਹਾ ਸੂਪ ਕਿਆ ਮੁਫਤੇ ਦਾ ਦੇ ਕੇ। ਮੁਫਤੇ ਦਾ ਕੀ ਮਤਲਬ? ਮੁਫਤੇ ਦਾ ਮੁਫਤ ਦੇ ਰਹੇ ਪੈਣ? ਸਹੀ ਕਰ ਗਏ। ਨਹੀਂ ਮੁਫਤ ਤਾਂ ਨਹੀਂ ਦੇ ਰਹੇ, ਪੈਸਿਆਂ ਦਾ ਖਾ ਰਹੇ। ਹੈਲੋ, ਤੁਹਾਨੂੰ ਮੈਂ ਚਪਾ ਦਿੰਦਾ, ਚਲੋ ਮੇਰਾ ਪੁੱਤਰ ਥੱਲੇ ਜਾ ਕੇ ਖਾਓ, ਚਲੋ ਐ ਫੜੋ, ਚਲੋ ਮੇਰਾ ਬੇਟਾ ਅੰਮੀ ਕੇ ਪਾਸ ਜਾਓ, ਕੱਪੜੇ ਨਹੀਂ ਗੰਦੇ ਕਰਨੇ, ਚਲੋ ਸ਼ਾਬਸ਼, ਚਲੋ ਲੈ ਕੇ ਚਲਾ ਗਿਆ। ਛੇ ਖਾਣਾ ਇਸੇ ਕੰਮੇ ਆਇਆ ਸੀ। ਤੁਸੀਂ ਚੈੱਕ ਨਹੀਂ ਕੀਤਾ? ਉਹਨੇ ਅੱਗੋਂ ਵੀ ਨਹੀਂ ਕਿਹਾ ਭਾਈ ਜੀ ਕਿਆ ਕਰ ਰਹੇ ਹੈ, ਹੁੰਦਾ ਹੀ ਹੈ ਨਾ ਕਿ ਇਹ ਕੀ ਕਰ ਰਿਹਾ ਯਾਰ ਤੂੰ, ਮਤਲਬ ਇਹ ਕਿ ਮੇਰੇ ਕੱਪੜੇ ਗੰਦੇ ਹੋਣਗੇ ਜੇ ਕਿਹਾ ਬਾਤ, ਨਹੀਂ ਸੋਹਣਾ ਫੜ ਕੇ ਉੱਠ ਕੇ ਚਲਾ ਗਿਆ। ਹਿਸਾਬ ਲਾ ਲਿਆ ਉਹਦੇ ਫੈਮਿਲੀ ਫੂਮਲੀ ਨਾਲ ਕੋਈ ਨਹੀਂ ਆਇਆ, ਇਹ ਥੱਲੇ ਜਿੰਨੀਆਂ ਵੀ ਫੈਮਿਲੀਆਂ ਬੈਠੀਆਂ ਉਹ ਕਿਸੇ ਦੇ ਨਾਲ ਵੀ ਬਹਿ ਜਾਂਦਾ ਅਤੇ ਬਹਿ ਕੇ ਕਹਿੰਦਾ ਦੇਖੇ ਆਂਟੀ, ਪੜ੍ਹਿਆ ਲਿਖਿਆ ਨਾ ਮੰਗਣ ਵਾਲਾ, ਦੇਖੇ ਆਂਟੀ ਜਿਸ ਤਰ੍ਹਾਂ ਆਪਕੇ ਦੋ ਬੱਚੇ ਹੈ, ਆਪ ਇਨਕੇ ਮਾਂ ਬਾਪ ਹੈ, ਮੇਰੇ ਵੀ ਕਾਸ਼ ਐਸੇ ਹੋਤੇ, 9/11 ਕੇ ਹਮਲੇ ਮੇਂ ਸਰਗੋਧੇ ਮੇਰੇ ਵਾਲਦੈਨ ਫੌਤ ਹੋ ਗਏ। ਕੀ ਭਲਾ ਉਹ ਅਗਲੇ ਵੀ ਨਹੀਂ ਸੋਚਦੇ ਮਾਮਾ 9/11 ਕਿੱਥੇ ਹੋਇਆ, ਸਰਗੋਧਾ ਕਿੱਥੇ, ਹੈ ਨਾ। ਤੂੰ ਦੇਖੇ ਅਗਰ ਆਪ ਆਪਕੀ ਆਪਕੇ ਰਿਜ਼ਕ ਮੇਂ ਕੋਈ ਫਰਕ ਨਹੀਂ ਪੜਨਾ, ਆਪ ਜੋ ਦੋ ਬੱਚੋਂ ਕੋ ਦੇ ਰਹੇ ਆਪ, ਅਗਰ ਮੁਝੇ ਵੀ ਦੇ ਦੇਗੇ ਤੇ ਉਹ ਕੋਈ ਫਰਕ ਨਹੀਂ, ਉਹਨੇ ਕਹਿਣਾ ਬੇਟਾ ਆਪ ਵੀ ਲੈ ਲਓ ਤੇ ਸੋਹਣੀ ਖਾ ਕੇ ਅਗਲੇ ਟੇਬਲ 'ਤੇ ਚਲੇ ਜਾਂਦਾ ਅਤੇ ਜਿਹਨੂੰ ਵੀ ਦੱਸਦਾ ਇਹੀ ਦੱਸਦਾ ਕਹਿੰਦਾ ਮੇਰੀ ਫੈਮਿਲੀ ਆਈ ਥੱਲੇ। ਵੱਡਾ ਬੈਗ ਵੀ ਫਿਰ ਨਾਲ ਹੀ ਹੁੰਦਾ? ਨਹੀਂ ਉਹ ਬੈਗ ਆ ਵਾ, ਉਹਨੂੰ ਭਰ ਕੇ ਸੋਹਣਾ ਘਰ। ਇਹ ਹੁਣ ਕੈਸਾ ਲੈ ਕੇ ਗਿਆ? ਹੈਂ ਸਰ ਜੀ, ਹੁਣ ਬੋਲ ਸੂਪ ਮੰਗਵਾਵਾਂ ਹੋਰ ਜੀ ਕਿ ਬਿੱਲ ਮੰਗਵਾਵਾਂ? ਬੇਟਾ ਗਰਮ ਕਰਕੇ ਲਿਆ ਸਰ, ਆ ਵੇਖ ਲਓ ਜਾਣ ਤੋਂ ਉਹ ਠੰਡਾ ਹੋ ਗਿਆ ਵਾ ਸਰ, ਤਕਰੀਬਨ ਕੋਈ 10ਵੀਂ ਵਾਰ ਗਰਮ ਹੋ ਰਿਹਾ ਸੂਪ ਸਰ, ਤੇ ਜਿਹੜਾ ਮੈਂ ਇੰਨਾ ਪੀ ਰਿਹਾ ਆ ਕਿੱਧਰ ਗਿਆ ਸਾਰਾ? ਇਹਦਾ ਜ਼ਾਇਕਾ ਹੀ ਚੇਂਜ ਹੋ ਰਿਹਾ, ਤੁਹਾਨੂੰ ਜ਼ਰਾ ਨਹੀਂ ਫੀਲ ਹੋ ਰਿਹਾ? ਨਹੀਂ ਨਹੀਂ ਸਰ ਜੀ, ਤੁਸੀਂ ਤੁਸੀਂ ਕਿਸ ਤਰ੍ਹਾਂ ਦਾ ਮਤਲਬ ਪਸੰਦ ਕਰਦੇ ਇਹ ਤਾਂ ਦੇਖੋ ਨਾ, ਮਤਲਬ ਬਹੁਤ ਅੱਛਾ ਸੂਪ ਰਿਹਾ, ਪੀਣ ਨਾ ਲੱਗ ਪੈਣਾ ਬਹਾਨੇ ਨਾ ਤੁਹਾਡੇ। ਉਹ ਯਾਰ ਗਰਮ ਕਰਾ ਕੇ ਲਿਆ, ਫਿਰ ਗਰਮ ਕਰਵਾ ਦੇ ਯਾਰ, ਆ ਤੁਹਾਡਾ ਸੂਪ ਦੋਜ਼ਖ ਚ ਲਵਾ ਦਈਏ।
सीधी तरह नहीं कहन दिया कि भैन मैं घरों गर्म करा लिया वा बेटा तमीज के साथ बात करनी यार मैं तेनों पैसे देने हैं मैं सूप पीना तेरी ड्यूटी है मैं तेनों एक बारी कहां तीन बारी कहना पंजाह बारी कहां तू क्यों नहीं गर्म करके लिया सॉरी सर ਜਿੰਨੀ ਵਾਰੀ ਤੁਸੀਂ ਕਰਾਇਆ ਕੋਈ ਹੋਰ ਵੀ ਹੁੰਦਾ ਉਹਨੇ ਬੋਲ ਹੀ ਸਿਰ 'ਚ ਮਾਰ ਦੇਣਾ ਇਹਦੇ ਹੋਰ ਬੈਠੇ ਹੁੰਦੇ ਇਹ ਤਾਂ ਸਾਡੀ ਇੱਜ਼ਤ ਦੇ ਵੀ ਅਸੀਂ ਤੁਹਾਨੂੰ 10 ਵਾਰੀ ਕਰ ਮੇਰੀ ਇੱਜ਼ਤ ਆ ਕਹੇ ਤੁਹਾਡੀ ਇੱਜ਼ਤ ਆ ਵਕਤ ਤੋਂ ਇੱਕ ਬ੍ਰੇਕ ਦਾ ਮਿਲਦੇ ਹਾਂ ਇੱਕ ਸ਼ਾਰਟ ਬ੍ਰੇਕ ਤੋਂ ਬਾਅਦ ਮੈਂ ਤੁਹਾਡਾ ਬੇਟਾ ਲੱਗਦਾ ਕਿ ਤੁਹਾਡਾ ਭਰਾ ਲੱਗਦਾ ਸਾਡਾ ਕੁਛ ਵੀ ਲੱਗਦਾ ਨਹੀਂ ਮਤਲਬ ਇੱਕ ਹੁੰਦਾ ਹੀ ਹੈ ਨਾ ਕਿ ਤੁਸੀਂ ਮੇਰੇ ਵਾਲਦ ਸਾਹਿਬ ਨਾਲੋਂ ਵੱਡੇ ਹੋ ਤੁਸੀਂ ਮੈਂ ਹਿਸਾਬ ਲਾ ਰਿਹਾ ਤੇ ਮੈਂ ਤੁਹਾਨੂੰ ਅੰਕਲ ਕਵਾਂ ਬਿਲਕੁਲ ਕਹਿ ਲਓ ਹੈ ਨਾ ਤੁਹਾਨੂੰ ਆਂਟੀ ਬਿਲਕੁਲ ਅੰਕਲ ਆਂਟੀ ਤੁਸੀਂ ਵੀ ਆਂਟੀ ਕਹਿੰਦੇ ਨਹੀਂ ਆਂਟੀ ਕਹਿ ਕੇ ਫੈਂਟੀ ਕਹਿਣੀ ਤੁਹਾਡੇ ਵਰਗੇ ਕਹਿੰਦੇ ਇਹ ਨਾਜ਼ਰੀਨ ਇਹ ਜੋੜਾ ਇਹ ਮਿਸਾਲ ਆ ਮੁਹੱਬਤ ਦੀ ਬਿਲਕੁਲ ਮਤਲਬ ਇਹ ਨਹੀਂ ਕਿ ਤੁਸੀਂ ਵੇਖਣ ਜਾਓ ਇਹ ਅਵਾਰਾ ਜਿਹਾ ਜੋੜਾ ਵਾ ਜਿਹੜਾ ਅੱਜ ਤੇ ਫੜਿਆ ਨਹੀਂ ਗਿਆ ਇਹ ਮੇਰੇ ਨਾਲ ਆਂਟੀ ਇਹ ਜੇਬ ਚ ਰੱਖਣਾ ਕੋਈ ਗੱਲ ਨਹੀਂ ਸਾਡੀ ਬੁੱਢੀ ਹੋਏਗੀ ਘਰ ਹੋਏਗੀ ਠੀਕ ਹੈ ਮੇਰੀ ਆਂਟੀ ਇਸ ਟਾਈਮ ਠੀਕ ਹੈ ਤੁਸੀਂ ਮੇਰੇ ਨਾਲ ਬਿਲਕੁਲ ਠੀਕ ਆ ਹਾਂਜੀ ਦੋ ਇਹਨਾਂ ਨੇ ਕਿੰਨਾ ਇੱਕ ਮਿਸਾਲ ਆ ਮੇਰਾ ਇੱਥੇ ਤੁਸੀਂ ਸਾਥ ਦਿਓਗੇ ਕਿੰਨਾ ਕੁ ਬੋਲ ਲੈਣਗੇ ਨਹੀਂ ਬੋਲਦੇ ਇਹ ਸਿਰਫ ਘਰ ਹੀ ਬੋਲਦੇ ਆ ਬਸ ਠੀਕ ਆ ਘਰ ਬੋਲ ਲੈਣ ਖੈਰ ਉਹ ਤਫੈਲ ਨਿਆਜ਼ੀ ਦੇ ਦੋ ਮੁੰਡੇ ਨੇ ਨਾ ਉਹ ਇਕੱਠੇ ਜਾਂਦੇ ਜਿੱਥੇ ਜਾਂਦੇ ਨੇ ਇੱਕੋ ਜਿਹੇ ਸੂਟ ਪਾ ਕੇ ਉਹ ਜਵੇਦ ਨਿਆਜ਼ੀ ਤੇ ਇੱਕ ਹੋਰ ਨਿਆਜ਼ੀ ਕੀ ਨਾਮ ਹੈ ਬਾਬਰ ਨਿਆਜ਼ੀ ਤੇ ਆਹੋ ਜਵੇਦ ਨਿਆਜ਼ੀ ਉਹ ਤੁਸੀਂ ਦੇਖੋਗੇ ਸੇਮ ਉਹਨਾਂ ਨੇ ਲਿਬਾਸ ਪਾਏ ਹੁੰਦੇ ਨੇ ਇਕੱਠੇ ਹੀ ਗਾਉਂਦੇ ਨੇ ਉਹ ਪਰ ਅਸੀਂ ਗਾਉਂਦੇ ਨਹੀਂ ਅਸੀਂ ਗਾਉਂਦੇ ਉਹ ਤਾਂ ਗਾਉਂਦਾ ਬੜਾ ਮਾਰਾ ਲੈ ਦੇਖੋ ਨਾ ਮਾਸ਼ਾਅੱਲਾ ਦੂਰਾਂ ਹੈ ਸ਼ੇਰਾਂ ਲਈ ਮੇਰੇ ਲਈ ਆਏ ਕੁਆਲੀ ਕਰਨ ਕਿਆ ਨੂੰ ਕਿੰਨੀ ਦੇਰ ਹੋ ਗਈ 37 ਉਹ 37 ਕਹਿ ਰਹੇ ਤੁਸੀਂ 37 ਕਹਿ ਰਹੇ ਤੁਹਾਡਾ ਬਿਆਨ ਨਹੀਂ ਜਮਾ ਕਰ ਰਹੇ ਨੂੰ ਜਮਾ ਕਰ ਲਓ ਇੱਕ ਜ਼ਬਾਨ ਰੱਖੋ ਨਾ ਉਹ ਇੰਗਲਿਸ਼ ਚ ਕਹਿ ਰਹੇ ਮੈਂ ਉਰਦੂ ਚ ਕਹਿ ਰਹੀ ਅੱਛਾ ਉਰਦੂ ਚ 37 ਕਹਿੰਦੇ 37 ਹਾਂਜੀ ਸ਼ਾਦੀ ਰੇਂਜ ਹੋਈ ਕਿ ਲਵ ਹੋਈ ਰੇਂਜ ਹੋਈ ਹੈ ਬਾਅਦ ਚ ਲਵ ਹੋ ਗਿਆ ਬਾਅਦ ਦਾ ਮੈਂ ਕਦੋਂ ਪੁੱਛਿਆ ਨਹੀਂ ਤੇ ਫੇਰ ਨਾ ਪੁੱਛ ਅਸੀਂ ਦੱਸ ਰਹੇ ਹਾਂ ਇਸ ਤੇ ਦੱਸਣਾ ਮੈਂ ਤਾਂ ਪੁੱਛਿਆ ਨਹੀਂ ਨਾ ਪੁੱਛ ਅਸੀਂ ਦੱਸਾਂਗੇ ਅੱਛਾ ਇਹ ਦੱਸੋ ਜਦੋਂ ਵਿਆਹ ਹੋਇਆ ਪਹਿਲੀ ਲੜਾਈ ਕਿੰਨੀ ਦੇਰ ਬਾਅਦ ਹੋਈ ਵਿਆਹ ਤੋਂ ਯਾਨੀ ਤੂੰ ਤੂੰ ਮੈਂ ਔਰ ਨਾਰਾਜ਼ ਸ਼ੁਰੂ ਤੋਂ ਹੀ ਨਹੀਂ ਕਿੰਨੀ ਦੇਰ ਬਾਅਦ ਹੋਈ ਯਾਨੀ ਇੱਕ ਦੋ ਦਿਨਾਂ 'ਚ ਹੋ ਗਈ ਸੀ ਦੋ ਚਾਰ ਪੰਜ ਹਫ਼ਤੇ ਕੁ ਬਾਅਦ ਯਾਨੀ ਥੋੜ੍ਹੀ ਮਿੱਠੀ ਪਿਆਰੀ ਹੋਈ ਉਹ ਹੋਣ ਲੱਗ ਪਈ ਪਿਆਰੀ ਤੇ ਕਦੀ ਐਸਾ ਵੀ ਹੋਇਆ ਵੀ ਜਦ ਤੂੰ ਮੈਨੂੰ ਬੁਲਾਉਣਾ ਮੈਂ ਤੈਨੂੰ ਬੁਲਾਉਣਾ ਨਹੀਂ ਐਸਾ ਨਹੀਂ ਕਦੀ ਕਿਸੇ ਨੇ ਕਿਹਾ ਹੋਵੇ ਕਿ ਤੂੰ ਮੈਨੂੰ ਬੁਲਾਉਣਾ ਨਹੀਂ ਆਈ ਤੋਂ ਬਾਅਦ ਨੋ 37 ਸਾਲਾਂ 'ਚ ਔਰ ਨਾ ਹੀ ਅਸੀਂ ਕਦੀ ਨਾਰਾਜ਼ ਹੋਏ ਤੇ ਨਾ ਹੀ ਕਦੀ ਕਿਸੇ ਨੇ ਕਿਸੇ ਨੂੰ ਮਨਾਇਆ ਕਦੀ ਬੁਲਾਉਣਾ ਵੀ ਨਹੀਂ ਛੱਡਿਆ ਵੀ ਰੁੱਸ ਕੇ ਮਾਪਿਆਂ 'ਚ ਚਲੀ ਗਈ ਹੋਵੇ ਨਹੀਂ ਜਦੋਂ ਬੋਲਦੀ ਮੈਂ ਅੱਖਾਂ ਮੀਟ ਲੈਣਾ ਅੱਛਾ ਮੇਰੀ ਬੁੱਢੀ ਵਾਸਤੇ ਕੋਈ ਇਦਾਂ ਦਾ ਪੈਗਾਮ ਦਿਓ ਨਾ ਸਮਝਿਆ ਪਹਿਲਾਂ ਬੁੱਢੀ ਦਿਖਾ ਸਾਨੂੰ ਕੀ ਪਤਾ ਕਿਸੇ ਨੂੰ ਐਵੇਂ ਬੁੱਢੀ ਬਣਾਇਆ ਹੋਵੇ ਹੁਣ ਤਾਂ ਅਸੀਂ ਦੋਵਾਂ ਦਾਂਗੇ ਪਿਆਰ ਦੇਵਾਂਗੇ ਅਸੀਂ ਉਹਨੂੰ ਨਹੀਂ ਤੁਸੀਂ ਗੈਬ ਬਾਨਾ ਦਿਓ ਜਿਵੇਂ ਗੈਬ ਬਾਨਾ ਜਨਾਜ਼ਾ ਨਹੀਂ ਹੁੰਦਾ ਅੱਲਾਹ ਤਾਲਾ ਸੇ ਨਹੀਂ ਇੱਕ ਗੱਲ ਕਰਦਾ ਨਾ ਗੈਬ ਬਾਨਾ ਤੁਸੀਂ ਗੱਲ ਕਰੋ ਨਾ ਹੁਣ ਅੱਛਾ ਤੁਸੀਂ ਫੁੱਲ ਯਾਨੀ ਦੇਖੋ ਇਹੀ ਸਾਂਭਣ ਵਾਲੀ ਹੈ ਮੈਨੂੰ ਤੁਸੀਂ ਬਟੂਆ ਨਹੀਂ ਬਟੂਆ ਤਾਂ ਨਹੀਂ ਵੈਸੇ ਬਾਹ ਫੜਦੀ ਹੈ ਮੇਰੀ ਪਹਿਲਵਾਨ ਆ ਤੁਸੀਂ ਬਾਹ ਫੜਦੇ ਤੁਸੀਂ ਐ ਸਰ ਤੁਸੀਂ ਕਹੋ ਕਿ ਮੇਰਾ ਸਾਥ ਦਿੰਦੀ ਜ਼ਿੰਦਗੀ 'ਚ ਗੱਲ ਤਾਂ ਕੋਈ ਸੰਭਾਲਦੀ ਆ ਬੰਦਾ ਪੁੱਛੇ ਤੁਸੀਂ ਕਿਹੜਾ ਐਸੇ ਕਾਂਟੇ ਆ ਸੰਭਾਲਣਾ ਹੀ ਹੈ ਮੈਨੂੰ ਗਿਰਨ ਨਹੀਂ ਦਿੰਦੀ ਹੈ ਹੈ ਗਿਰਨ ਨਹੀਂ ਦਿੰਦੀ ਤੇ ਤੁਸੀਂ ਉੱਤੇ ਚੜਦੇ ਕਿਉਂ ਜਿੱਦ ਡਿੱਗਣ ਦਾ ਖਤਰਾ ਜਾਣਾ ਪੈਂਦਾ ਚੜੇ ਹੀ ਆ ਹੁਣ ਆ ਜ਼ਿੰਦਗੀ ਦਾ ਹਰ ਕੰਮ ਉਹਦੇ ਤੇ ਸਿੱਟਿਆ ਆਪ ਕੀ ਕਰਦੇ ਆ ਮੈਂ ਨੂੰ ਸਮਝਾਣਾ ਐ ਸੰਭਾਲਦੀ ਵੀ ਉਹ ਵਾ ਡਿੱਗਾਂ ਚੁੱਕਦੀ ਵੀ ਉਹ ਵਾ ਪੈਰ ਚਿਲ ਕੇ ਉਹ ਸੰਭਾਲਦੀ ਆ ਉਹ ਖਾਣਾ ਪਿਆ ਤੁਸੀਂ ਕੀ ਕਰਦੇ ਇਹਨੇ ਸੂਟ ਹੀ ਪਾਏ ਬਸ ਮੈਂ ਇਹਨੂੰ ਦੇਖਦਾ ਨਾ ਵੀ ਕੀ ਕਰਦੀ ਮੇਰੇ ਨਾਲ ਇੱਦਾਂ ਦਾ ਬੰਦਾ ਹੋਵੇ ਹਰ ਬੁੱਢੀ ਦੀ ਕਿਸਮਤ 'ਚ ਇੱਦਾਂ ਦਾ ਭੋਲੇ ਬਾਦਸ਼ਾਹ ਬੰਦਾ ਹੋਵੇ ਕਦੀ ਨਾ ਲੜਿਆ ਨਾ ਕਦੀ ਗੱਲ ਹਰ ਸ਼ੈ ਬੁੱਢੀ ਤੇ ਮਾਣ ਲਿਆਂਦਾ ਉਹ ਭਾਈ ਬੁੱਢੀਆਂ ਨੂੰ ਥੋੜ੍ਹਾ ਖਿੱਚ ਕੇ ਵੀ ਰੱਖੀ ਦਾ ਰਾਤ ਨਿਧਾਨ ਉਹ ਡੋਰ ਆ ਜਿਹਨੂੰ ਮੈਂ ਖਿੱਚ ਕੇ ਰੱਖਾਂ ਨਹੀਂ ਮਤਲਬ ਥੋੜ੍ਹਾ ਰੋਹ ਪਾਈਦਾ ਕੇ ਚੱਲ ਪੜ੍ਹ ਲੈ ਗਿਆ ਰੁੱਟ ਲੈ ਗਿਆ
ਡਿਊਟੀ ਕਾਉਂਟਾ ਤੁਹਾਨੂੰ ਪਤਾ ਨਹੀਂ ਸੁਬਹ ਮੇਰੇ ਆਫਿਸ ਜਾਣਾ ਕੱਪੜੇ ਤੁਮੇ ਅੱਛਾ ਕਦੀ ਗੁੱਸੇ ਦੀ ਨਹੀਂ ਨਹੀਂ ਚਿੜੀ ਉੱਡੀ ਕਾਉਂਟਾ ਮੁੜ ਕੇ ਇਹਨਾਂ ਨੂੰ ਉਡਾ ਦਵਾ ਫਿਰ ਹਰ ਗੱਲ ਮਜ਼ਾਜੀ ਖੁਦਾ ਮਜ਼ਾਜੀ ਖੁਦਾ ਏਡੇ ਬਿਨਾ ਅੱਲਾਹ ਤਾਲਾ ਨੇ ਬੜਾ ਰੁਤਬਾ ਦਿੱਤਾ ਹੋਇਆ ਤੇ ਉਹ ਮਜ਼ਾਜੀ ਖੁਦਾ ਨੂੰ ਪੂਰਾ ਦੇਖਦੀ ਹੈ ਖਿਆਲ ਰੱਖਦੀ ਹੈ ਹਾਂ ਬਿਲਕੁਲ ਕਰਦੀ ਕਰਦੀ ਹੈ ਨਾ ਤੇ ਫਿਰ ਉਹ ਸ਼ੁਕਰ ਕਰੋ ਨਾ ਉਹਦਾ ਇਹਦਾ ਮੈਂ ਕੀ ਹੱਥ ਬੰਨਾ ਹੈ ਦੇ ਕੇ ਤੂੰ ਬੰਨ ਵੀ ਲਓ ਤਾਂ ਕੋਈ ਡਾ ਫਰਕ ਨਹੀਂ ਮੈਂ ਬੰਨ ਲਾਂਗਾ ਕੀ ਹੈ ਘਰ ਜਾ ਕੇ ਅੱਛਾ ਹਲੇ ਤੁਸੀਂ ਫਿਰਨਾ ਕਿੱਥੇ ਬੱਚਿਆਂ ਨੂੰ ਨਿੱਕੇ ਬੱਚੇ ਜਿਵੇਂ ਫਿਰਦੇ ਨਾ ਗਲੀਆਂ 'ਚ ਲੋਕਾਂ ਦੇ ਮਾਂ ਪਿਓ ਬੱਚੇ ਫੜ ਕੇ ਲਾਉਂਦੇ ਨਾ ਤੁਹਾਡੇ ਬੱਚਿਆਂ ਨੂੰ ਚਾਹੀਦਾ ਲੱਭਦੇ ਯਾਰ ਮੇਰਾ ਅੰਮੀ ਅੱਬਾ ਤਾਂ ਨਹੀਂ ਦੇਖਿਆ ਅੱਜ ਜਿਵੇਂ ਬੱਚੇ ਲੋਕ ਨਹੀਂ ਲੱਭਦੇ ਤੁਹਾਡਾ ਹਾਲ ਅੰਮੀ ਅੱਬਾ ਐਸਾ ਵਾ ਕਿ ਸਾਰਿਆਂ ਨੂੰ ਪਤਾ ਵੀ ਇੱਥੇ ਆ ਤੁਹਾਡੀ ਸ਼ਾਦੀ ਦੀ ਵੀਡੀਓ ਬਣੀ ਸੀ ਉਸ ਜ਼ਮਾਨੇ 'ਚ ਹਾਂ ਬਣੀ ਸੀ ਹੁਣ ਇੱਦਾਂ ਕਰਦੇ ਹਾਂ ਤੁਹਾਡਾ ਦੁਬਾਰਾ ਉਹ ਸਾਰਾ ਅਰੇਂਜਮੈਂਟ ਕਰਦੇ ਹਾਂ ਬਾਕੀ ਲਵਾ ਕੇ ਬਾਅਦ ਆਂਟੀ ਨੂੰ ਸੋਹਣੀ ਫੋਟੀ ਬਣਾ ਕੇ ਹੈ ਤੁਹਾਨੂੰ ਸੋਹਣੇ ਵਿੱਗ ਸ਼ਿੱਗ ਲਵਾ ਕੇ ਅੱਜ ਪੱਪ ਅਤੇ ਮੁੱਛਾਂ ਲਵਾ ਕੇ ਘੋੜੀ 'ਤੇ ਬਿਠਾ ਕੇ ਠੀਕ ਆ ਦੇਸਾਂ ਦਾ ਰਾਜਾ ਨਹੀਂ ਅੱਜ ਕੱਲ੍ਹ ਦੇ ਦੇਸਾਂ ਦਾ ਰਾਜਾ ਅੱਜ ਕੱਲ੍ਹ ਹਾਂ ਤੇਰੇ ਬਿਨ ਅਬ ਰਹਿਣ ਐਦਾਂ ਦੇ ਆਈਟਮ ਲਾ ਕੇ ਅਤੇ ਤੁਹਾਡੀ ਵੀਡੀਓ ਬਣਾ ਬੱਗੀ ਲੈ ਲਾਂ ਹਾਂ ਬੱਗੀ 'ਚ ਬਹਿ ਜਾ ਨਹੀਂ ਬੱਗੀ ਨਹੀਂ ਅਸੀਂ ਲੈਣੀ ਹਾਂ ਸਾਡਾ ਲਾੜਾ ਐਡਾ ਵੀ ਨਹੀਂ ਜਵਾਨ ਹੁਣ ਬੱਗੀ ਤੇ ਚੜ੍ਹਨ ਲੱਗਿਆ ਮੁੜ ਕੇ ਉਹਦੇ ਨਾਲ ਹੁਣ ਮੈਂ ਘੋੜੀ ਤੇ ਬਿਠਾਉਂਗਾ ਇਹਨਾਂ ਨੂੰ ਤੁਸੀਂ ਜਦੋਂ ਘੁੰਡ ਚੁੱਕੇ ਤੇ ਹਾਕੀ ਬੱਗੀ ਰਹਿ ਜਿਓ ਜੇ ਅਗਰ ਬੀਵੀ ਅੱਗੋਂ ਬਦ ਜ਼ਬਾਨ ਹੋਵੇ ਤੇ ਨਹੀਂ ਬਦ ਜ਼ਬਾਨ ਹੋ ਗਈ ਉਹਨੂੰ ਆਪਣੀ ਮੁਹੱਬਤ ਦੇ ਨਾਲ ਅਸੀਂ ਉਹਨੂੰ ਠੀਕ ਕਰ ਸਕਦੇ ਹਾਂ ਇਹਨੂੰ ਥੱਲੇ ਲੱਗ ਜਾਵੇ ਬੰਦਾ ਉਹਦੇ ਨਹੀਂ ਥੱਲੇ ਕਿਉਂ ਲੱਗਣਾ ਇਹ ਥੱਲੇ ਲੱਗਣਾ ਨਹੀਂ ਹੁੰਦਾ ਭਾਂਡੇ ਧੋ ਲੈਂਦੇ ਤਾਂ ਮੈਂ ਭਾਂਡੇ ਵਰਤ ਲੈਂਦਾ ਇਹ ਐਸਾ ਨਹੀਂ ਹੁੰਦਾ ਨਹੀਂ ਅਗਰ ਉਹਦੀ ਜ਼ਬਾਨ ਬਹੁਤ ਲੰਮੀ ਆ ਜਿੰਨੀ ਮਰਜ਼ੀ ਔਰਤ ਦੀ ਜ਼ਬਾਨ ਹੋਵੇ ਅੱਲਾਹ ਤਾਲਾ ਨੇ ਮਰਦ ਨੂੰ ਇੱਕ ਐਸੀ ਤਾਕਤ ਦਿੱਤੀ ਹੋਈ ਆ ਲਪਾੜਾ ਨਾ ਪਿਆਰ ਮੁਹੱਬਤ ਅੱਛਾ ਪਿਆਰ ਮੁਹੱਬਤ ਇੱਥੇ ਲਪਾੜਾ ਨੇ ਕੰਮ ਨਹੀਂ ਕਰਦਾ ਅੱਛਾ ਕੀ ਪਿਆਰ ਮੁਹੱਬਤ ਅਗਲੀ ਕਵੇ ਤੇਰੇ ਸਾਈਂ ਮਰ ਜਾਣ ਤੇਰੇ ਨਾਲ ਤੇ ਮੈਂ ਵਿਆਹ ਕੇ ਮਾਰ ਗਈ ਤੇ ਬੰਦਾ ਕਵੇ ਇਹ ਕਿਹੜਾ ਪ੍ਰੈਕਟੀਕਲ ਇਹ ਕੋਈ ਪ੍ਰੈਕਟੀਕਲ ਥੋੜਾ ਹੋ ਕੇ ਜਿਹੜਾ ਤੇਰੇ ਸਾਈਂ ਮਰ ਜਾਣ ਕੋ ਮਰ ਜਾਂਦੇ ਆ ਮੈਂ ਤੇ ਤੇਰੇ ਨਾਲ ਵਿਆਹ ਕਰਕੇ ਸਿਆਪੇ 'ਚ ਪੈ ਗਈ ਆ ਤੂੰ ਤੇ ਦੁਨੀਆ ਦਾ ਨਖੱਟੂ ਬੰਦਾ ਵੇ ਤੂੰ ਤੇ ਇਦਾਂ ਉਹ ਇੱਕ ਦਫਾ ਕਹਿ ਗਈ ਦੋ ਦਫਾ ਕਹਿ ਗਈ ਤਿੰਨ ਦਫਾ ਕਹਿ ਗਈ ਕਿ ਸ਼ਰਮ ਆ ਜਾਏਗੀ ਉਹਨੂੰ ਯਾਰ ਇਹ ਤਾਂ ਬੋਲਦਾ ਹੀ ਨਹੀਂ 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 ਉਹਨੂੰ ਨਹੀਂ ਸ਼ਰਮ ਆਣੀ ਉਹਨੇ ਕਹਿਣਾ ਕਿ ਮੈਂ ਹੁਣ ਕਹਿਣਾ ਨਹੀਂ ਕਿਉਂਕਿ ਇਹਨੇ ਲਾਈ ਆ ਜ਼ਬਰਦਸਤ ਨਾ ਸ਼ਰਮ ਤੋਂ ਇੱਕ ਅਲੱਗ ਬਾਤ ਹੈਗੀ ਇਹ ਸ਼ਰਮ ਆ ਜਾਂਦੀ ਤੁਹਾਡੀ ਤੁਹਾਡਾ ਜਿਹੜੀ ਨਸੀਹਤ ਆ ਨਾ ਇਨਸਾਨ ਆਪਣੇ اخلاق ਦੇ ਨਾਲ ਉਹ ਭਾਜੀ ਅਗਲੀ ਕੁੱਤਿਆਂ ਵਾਲੀ ਕਰੀ ਜਾਵੇ ਤੇ ਅਸੀਂ اخلاق ਕਰੀ ਜੀ ਅਗਲੀ ਐਂਡ ਸਮਝੇ ਕਿ ਵੀ ਇਹਦੇ ਹੈ ਹੀ ਝੁੱਡੂ ਇਹਨੂੰ ਜਦੋਂ ਮਰਜ਼ੀ ਕਰ ਲੈ ਦੇਖੋ ਤੁਹਾਡੀ ਜਿਹੜੀ ਨੋ ਆਣਾ ਉਹ ਕਿਸ ਟਾਈਮ ਮੇਰੇ ਮੋਬਾਈਲ 'ਚ ਮੈਸੇਜ ਪੜ ਲੈਂਦੀ ਇਹ 'ਚ ਕਿਹੜੀ ਐਸੀ ਗੱਲ ਲੜਨ ਵਾਲੀ ਨਹੀਂ ਇਹਦੇ 'ਚ ਕੋਈ ਐਸੀ ਲੜਨ ਵਾਲੀ ਗੱਲ ਨਹੀਂ ਹੈਗੀ ਲੜਨਾ ਹੀ ਨਹੀਂ ਚਾਹੀਦਾ ਯੈਸ ਸਾਨੂੰ ਨਹੀਂ ਪਤਾ ਸਾਡੇ ਮਰਦ ਬਾਹਰ ਜਾ ਕੇ ਕੀ ਕਰਦੇ ਨਹੀਂ ਉਹਨੇ ਦੇਖੋ ਉਹਨੇ ਅਗਰ ਮੇਰੇ ਮੋਬਾਈਲ 'ਚ ਉਹਨੇ ਕਿਸੇ ਕੁੜੀ ਦਾ ਮੈਸੇਜ ਪੜ ਲਿਆ ਮੈਨੂੰ ਜਾਨੂ ਕਹਿ ਰਹੀ ਤੇ ਕੀ ਉਹ ਅੱਗ ਲੱਗ ਗਈ ਏਡੀ ਨਹੀਂ ਕੋਈ ਐਸੀ ਗੱਲ ਨਹੀਂ ਉਹ ਕਿਹੜਾ ਉੱਥੇ ਜਾ ਕੇ ਉਹਨੇ ਕਿਤੇ ਜਾਨੂ ਦੇ ਨਾਲ ਹੀ ਉੱਥੇ ਕਰ ਲੈਣਾ ਆਖਰ ਕਹਿੰਦੇ ਹੁੰਦੇ ਲੌਟ ਕੇ ਬੁੱਧੂ ਘਰ ਕੋ ਆਏ ਉਹਨੇ ਘਰ ਹੀ ਆਉਣਾ ਹੋਰ ਉਹਨੇ ਕਿੱਥੇ ਜਾਣਾ ਲਓ ਜੀ ਬਹੁਤ ਸ਼ੁਕਰੀਆ ਵਕਤ ਇੱਕ ਬ੍ਰੇਕ ਦਾ ਮਿਲਦੇ ਆ ਇੱਕ ਬ੍ਰੇਕ ਤੋਂ ਬਾਅਦ ਦੀ ਪ੍ਰੋਗਰਾਮ 'ਚ ਅਤੇ ਨਾਜ਼ਰੀਨ ਮੇਰੇ ਨਾਲ ਚਾਰ ਲੋਕ ਜਿਨ੍ਹਾਂ 'ਚੋਂ ਦੋ ਨੂੰ ਤੁਸੀਂ ਜਾਣਦੇ ਜੇ ਅਤੇ ਦੋ ਨੂੰ ਤੁਸੀਂ ਜਾਣਦੇ ਜੇ ਲੇਕਿਨ ਸ਼ਾਇਦ ਤੁਸੀਂ ਆਵਾਜ਼ਾਂ ਸੁਣੀਆਂ ਬਾਈ ਫੇਸ ਹੋ ਸਕਦਾ ਕੁਛ ਲੋਕ ਜਾਣਦੇ ਹਨ ਕੁਛ ਨਾ ਜਾਣਦੇ ਇਹ ਦੋ ਕਰੈਕਟਰ 'ਤੇ ਤੁਸੀਂ ਜਾਣਦੇ ਨੈਸ਼ ਦੋਵੇਂ ਇੱਕ ਹੈ ਅਤੇ ਇੱਕ ਹੈ ਇਹਨੂੰ ਅੱਜ ਮੈਂ ਕਿਹਾ ਮੂੰਹ ਧੋ ਕੇ ਆਉਣਾ ਔਰ ਇਹ ਮੇਰੇ ਕਹਿਣ 'ਤੇ ਮਾਸ਼ਾਅੱਲਾ ਅੱਜ ਦੇਖੋ ਫਰਕ ਲੱਗ ਰਿਹਾ ਨਾ ਇਹਨੂੰ ਮੈਂ ਕਰੀਮਾਂ ਯੂਜ਼ ਕਰਾ ਰਿਹਾ ਮੈਂ ਕਹਿੰਦਾ ਬੇਟਾ ਤੂੰ ਆਉਣ ਵਾਲੇ ਵਕਤ ਦਾ ਤੂੰ ਸਟਾਰ ਬਣਨਾ ਇਹ ਉਸ ਕਰੀਮ ਦਾ ਕੰਮ ਮੌਲਾ ਕਰੀਮ ਦਾ ਇਸ ਕਰੀਮ ਦਾ ਕੰਮ ਨਹੀਂ ਉਸ ਕਰੀਮ ਦਾ ਹੀ ਕੰਮ ਅੱਛਾ ਨਾਜ਼ਰੀਨ ਇਹਦਾ ਕੀ ਨਾਂ ਯਾਰ ਅਬਾਸ ਮਾਸ਼ਾਅੱਲਾ ਬਹੁਤ ਅੱਛਾ ਆਰਟਿਸਟ ਆ ਔਰ ਇਹ ਵੀ ਮੇਰਾ ਭਰਾ ਔਰ ਇਹ ਨਾਜ਼ਰੀਨ ਸੈਯਦ ਅਦਨਾਨ ਬਾਈ ਅਸੀਂ ਤੈਨੂੰ ਅਦਨਾਨ ਦਰਾਨ ਹੀ ਕਹਿੰਦੇ ਹਾਂ ਮਲਕ ਜਵੇਦ ਸਾਹਿਬ ਜਿਨ੍ਹਾਂ ਨੂੰ ਪਿਆਰ ਨਾਲ ਕਹਿੰਦੇ ਨੇ ਜੇਦੀ ਮਲਕ ਜੇਦੀ ਮੋੜ ਤਬੀਬਾ ਨਹੀਂ ਤਾਂ ਮੈਂ ਮਰ ਗਈ ਹਾਂ ਜੇਦੀ ਮਲਕ ਸਾਹਿਬ ਹੈਂ ਉਹ ਕਹਿੰਦੇ ਨੇ ਜੇਦੀ ਜੇਦੀ ਹੈਗੀ ਨਾ ਲੈ ਜਾਵੇ ਜੇਦੀ ਮਲਕ ਸਾਹਿਬ ਇਹ ਵੀ ਆਰ ਜੇ ਇਸ ਟਾਈਮ FM 94 ਮਲਕ ਸਾਹਿਬ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਹੈ ਕਿ ਮੈਂ ਉਹਨਾਂ ਕੋਈ ਗੱਲ ਪੁੱਛ ਲਾਂ ਕਿ ਮੈਂ ਇਹਨਾਂ ਨਾਲ ਤੁਹਾਡੇ ਪਹਿਲੇ ਗੱਲ ਕਰ ਲਾਂ ਹਾਂ ਬਿਲਕੁਲ ਹਾਂ ਇਹ ਗੱਲ ਲੈਣਾ ਪੁੱਛ ਕੇ ਕਰਨੀ ਚਾਹੀਦੀ ਅਦਨਾਨ ਭਾਈ ਕਰ ਲਓ ਇਹਨਾਂ ਨਾਲ ਨਹੀਂ ਨਹੀਂ ਮੈਂ ਤੁਹਾਡੇ ਨਾਲ ਕਰਨੀ ਅਦਨਾਨ ਭਾਈ ਇਹ ਦੱਸੋ ਕਿ ਆ ਜਿਹੜੇ FM ਰੇਡੀਓ 'ਤੇ ਆਵਾਜ਼ਾਂ ਸਾਡੇ ਸੁਣਨ ਨੂੰ ਮਿਲਦੀਆਂ ਨੇ ਹਾਂਜੀ ਤੁਸੀਂ ਇਸ ਚੀਜ਼ ਨੂੰ ਮੰਨਦੇ ਜੇ ਕਿ ਇਹ ਜੋ ਸੁਣਾਈ ਦੇ ਰਿਹਾ ਹੁੰਦਾ ਹਕੀਕਤ 'ਚ ਉਹ ਨਹੀਂ ਹੁੰਦਾ ਜਾਂ ਕਿੰਨੇ ਪਰਸੈਂਟ ਹਕੀਕਤ 'ਚ ਵੀ ਉਹੀ ਹੁੰਦਾ ਅਤੇ ਕਿੰਨੇ ਪਰਸੈਂਟ ਸੁਣਨ 'ਚ ਕੁਛ ਹੋਰ ਆ ਰਿਹਾ ਹੁੰਦਾ ਲੇਕਿਨ ਅਗਲਾ ਬੰਦਾ ਕੁਛ ਹੋਰ ਹੁੰਦਾ ਇਹ ਸਾਡੀ ਆਵਾਮ ਦਾ ਇੱਕ ਸਵਾਲ ਆ ਕਿੰਨੇ ਪਰਸੈਂਟ ਇਸ ਤਰ੍ਹਾਂ ਹੁੰਦਾ ਸੁਣੋ ਉਹਦਾ ਤਰੀਕਾ ਮੈਂ ਦੱਸ ਮੈਂ ਕੀ ਕਹਿ ਰਿਹਾ ਨਹੀਂ ਅੱਲਾ ਮਾਫੀ ਦੇਵੋ ਨਹੀਂ ਮੈਂ ਕਹਿ ਰਿਹਾ ਕਿ ਮੈਂ ਰਾਣੇ ਜਾਦ ਨਾਲ ਪ੍ਰੋਗਰਾਮ ਕਰਦਾ ਸੀ ਅਤੇ ਰਾਣੇ ਜਾਦ ਦਾ ਰੰਗ ਦਾ ਵੀ ਕੰਮ ਆ ਰੰਗਬਾਜ਼ੀ ਨਹੀਂ ਨਹੀਂ ਰੰਗ
ਤੇਰੇ ਰੰਗ ਰੰਗ ਮਤਲਬ ਉਹ ਪੇਂਟ ਦਾ ਬੜੇ ਆਲਾ ਲੈਵਲ 'ਤੇ ਕੰਮ ਕਰਦਾ ਮਤਲਬ ਕੋਠੀਆਂ ਛੋਟੀਆਂ ਇਹ ਨਹੀਂ ਕਿ ਮਤਲਬ ਇੱਕ ਡੇਢ ਮਰਲੇ ਦਾ ਵੀ ਠੇਕਾ ਪੜ ਲਿਆ ਅਤੇ ਉੱਥੇ ਧੋਤੀ ਜੀ ਪਾ ਕੇ ਲੱਗਾ ਨਹੀਂ ਅੱਗੋਂ ਬੰਦੇ ਰੱਖੇ ਨੇ ਮਤਲਬ ਹਾਈ ਲੈਵਲ 'ਤੇ ਕਰਦਾ ਉਹ ਮੈਂ ਉਹਦਾ ਸ਼ੋਅ ਕਰਦੇ ਹੋਣਾ ਨਾ ਅਤੇ ਉਹਨੇ ਪਤਾ ਕੀ ਕਰਨਾ ਰਾਤ ਦਾ ਟਾਈਮ ਆ ਉਹਨੂੰ ਸ਼ੋਅ ਕਰ ਰਿਹਾ ਉਹਨੇ ਜਾਂ ਉਹਨੇ ਅਕਸਰ ਸ਼ੋਅ ਕਰਦੇ ਮੈਂ ਦੇਖਣਾ ਅਤੇ ਉਹਨੇ ਬੜੇ ਹਿਸਾਬ ਨਾਲ ਇੰਝ ਕਰਕੇ ਵਾਲੀਅਮ ਫੜਿਆ ਉਹਨਾਂ ਦੇ ਪਿੱਛੇ ਬਹੁਤ ਸੋਹਣੀ ਫਲੂਟ ਚੱਲ ਰਹੀ ਆ ਵਾਇਲਨ ਚੱਲ ਰਿਹਾ ਅਤੇ ਹੁਣ ਉਹਦੇ ਬੰਦੇ ਵੀ ਕਿਤੇ ਰੰਗ ਦਾ ਕੰਮ ਕਰ ਰਹੇ ਨੇ ਉਸੇ ਟਾਈਮ ਉਹਨਾਂ ਦਾ ਸਮਾਨ ਪੂਰਾ ਕਰਨਾ ਵੀ ਉਹਦੀ ਕਰੈਕਟਰ ਦੀ ਜ਼ਿੰਮੇਵਾਰੀ ਹੈ ਪੂਰੀ ਕਿ ਥਿਨਰ ਮੁੱਕ ਗਿਆ ਰੰਗ ਮੁੱਕ ਗਿਆ ਨੀਲਾ ਮੁੱਕ ਗਿਆ ਬੁਰਸ਼ ਖਰਾਬ ਹੋ ਗਿਆ ਇਹ ਵੀ ਉਹਨਾਂ ਨੇ ਉਹਨੂੰ ਹੀ ਫੋਨ ਕਰਨਾ ਅਤੇ ਹੁਣ ਸ਼ੋਅ ਕਰ ਰਿਹਾ ਵਾਇਲਨ ਚੱਲਿਆ ਅਤੇ ਉਹਦਾ ਸ਼ੋਅ ਕਰ ਗਿਆ ਅੱਜ ਮੈਂ ਬਹੁਤ ਉਦਾਸ ਹਾਂ ਕੈਸਾ ਵਾਕਿਆ ਸੁਣਿਆ ਇੱਕ ਦੋਸਤ ਨੇ ਦੱਸਿਆ ਕਿ ਉਹਦੀ ਟ੍ਰੈਜਡੀ ਫੁੱਲ ਉੱਤੋਂ ਉਹਦਾ ਆਵਾਜ਼ ਵੀ ਮਾਸ਼ਾਅੱਲਾ ਅੱਲਾ ਮਤਲਬ ਉਹਨੂੰ ਹੋਰ ਮਜ਼ੀਦ ਤਰੱਕੀ ਦੇਵੇ ਕਿ ਉਹਦਾ ਆਵਾਜ਼ ਐਸਾ ਬੇਸੀ ਆ ਸੁਭਾਨ ਅੱਲਾ ਕਿ ਇਹਨੂੰ ਡਬਲ ਕਰ ਲਓ ਇਸ ਬੇਸ ਨੂੰ ਤਿੰਨ ਗੁਣਾ ਕਰ ਲਓ ਇੱਦਾਂ ਦਾ ਉਹਦਾ ਮਾਸ਼ਾਅੱਲਾ ਬੇਸ ਆ ਅਤੇ ਉਹ ਜਦੋਂ ਬੋਲਦਾ ਨਾ ਹਿਜਰ ਅਤੇ ਉਹ ਹੋਏ ਹੋਏ ਅਤੇ ਹੁਣ ਉਹਦੇ ਵਿੱਚ ਉਹਨੂੰ ਰੰਗ ਦਾ ਫੋਨ ਆ ਗਿਆ ਕਰੈਕਟਰਾਂ ਦਾ ਅਤੇ ਉਹ ਕਿੱਦਾਂ ਹੈਂਡਲ ਉਹਨੇ ਕਰਨਾ ਅੱਜ ਦੀ ਦੁਨੀਆ ਬੰਦੇ ਨੂੰ ਬੰਦਾ ਨਹੀਂ ਸਮਝਦੀ ਥੱਲਿਓ ਨਾਲ ਹੀ ਇਨਸਾਨੀਅਤ ਮਰਦੀ ਜਾ ਰਹੀ ਹੈ ਹੈਵਾਨੀਅਤ ਵੱਧਦੀ ਜਾ ਰਹੀ ਹੈ ਇੱਕ ਛੋਟਾ ਜਿਹਾ ਵਕਫਾ ਤੁਹਾਡੀ ਸਮਾਧ ਦੀ ਨਜ਼ਰ ਉਸ ਤੋਂ ਬਾਅਦ ਫੇਰ ਆਉਂਦੇ ਹਾਂ ਅਤੇ ਉਹਨੂੰ ਹੁਣ ਕਾਲ ਆ ਰਹੀ ਰੰਗ ਵਾਲੇ ਦੀ ਅਤੇ ਉਹਨੇ ਇੰਝ ਕਰਕੇ ਵਾਲੀਅਮ ਕਰਕੇ ਬੰਦ ਕੀਤਾ ਤਾਂ ਰਾਣ ਵਾਲੇ ਹਾਂ ਭਾਜੀ ਹੁਣ ਤੂੰ ਕਹਿ ਦਰਾ ਕਿ ਭਾਜੀ ਉਹ ਰੰਗ ਥਿਨਰ ਨੀ ਤੁਸੀਂ ਜੇ ਭਾਜੀ ਤੁਹਾਨੂੰ ਪਤਾ ਨਾ ਉਹ 11 ਨੰਬਰ ਕੋਠੀ 'ਚ ਕੰਮ ਕਰਨਗੇ ਓ ਯਾਰ 11 ਨੰਬਰ ਕੋਠੀ ਦਾ ਥਿਨਰ ਤੈਨੂੰ ਮੈਂ ਪੂਰਾ ਲੈ ਕੇ ਦਿੱਤਾ ਵਾ ਉਹ ਨਹੀਂ ਭਾਜੀ ਤਿੰਨ ਗੈਲਨ ਵਾਲੇ ਉਹ 3 ਗੈਲਨ ਕਿੱਥੋਂ 2 ਗੈਲਨਾਂ ਦਾ ਕੰਮ ਸੀ ਯਾਰ 1 ਮਿੰਟ ਆ ਬੰਦ ਕਰ ਤੈਨੂੰ ਮੈਂ ਫੋਨ ਕਰਦਾ ਵਾਂ ਅਗਰ ਇਨਸਾਨ ਹੀ ਇਨਸਾਨ ਦਾ ਨਹੀਂ ਸਾਥ ਦੇਣਗੇ ਤੇ ਕੌਣ ਦੇਗਾ ਇਨਸਾਨੀਅਤ ਜ਼ਿੰਦਾ ਹੋਣੀ ਚਾਹੀਦੀ ਹੈ ਫੇਰ ਕਰਕੇ ਬ੍ਰੇਕ ਬੰਦ ਹਾਂ ਉਪਾਏ ਨੂੰ ਪੱਤੇ ਵੀ ਰਹਿੰਦੇ ਸੀ ਉਹ ਯਾਰ ਪੱਥੇ ਕਿਹੜੇ ਰਹਿ ਗਏ ਪੱਥੇ ਮੈਂ ਤੈਨੂੰ ਲੈ ਕੇ ਦਿੱਤੇ ਆ ਪੱਥੇ ਲੈ ਕੇ ਦਿੱਤੇ ਤੈਨੂੰ ਵਿਵੇਕ ਮਾਰ ਦਾ ਪੂਰਾ ਸਮਾਨ ਰਾਤ ਦੇ 2 ਵਜੇ ਤੋਂ ਮੈਨੂੰ ਦੱਸਣੇ ਆ ਯਾਰ ਸਬਰ ਕਰ ਉਹਨੇ 1 ਮਿੰਟ ਮਾਂ ਇੱਕ ਐਸੀ ਹਸਤੀ ਹੈ ਯਾਨੀ ਇਹ ਕਰੈਕਟਰ ਤੋਵਾ ਦਾ ਮੁਕਾਮ ਇਸ ਤੋਂ ਮੈਂ ਕਹਿ ਰਿਹਾ ਕਿ ਜਿਹੜੇ ਆਰਜੀਐਸ ਹੁੰਦੇ ਨੇ ਹੈ ਉਹ ਮਤਲਬ ਅਸਲ ਕੀ ਹੁੰਦੇ ਨੇ ਹਾਂ ਹੈਲੋ ਹਾਈ ਅਸਲਾਮ ਵਾਲੇਕਮ ਲੇਡੀਜ਼ ਐਂਡ ਜੈਂਟਲਮੈਨ ਗਰਲਸ ਐਂਡ ਬੋਇਜ਼ ਚਾਚਾ ਜਨ ਤਾਇਆ ਖਾਲਾ ਮਾਸੀ ਦਾਦੀ ਚਾਚਾ ਤਾਇਆ ਨਾਨਾ ਮਾਮੂ ਜੀ ਆਪ ਸਭੀ ਕੀ ਸਭੀ ਸੁਣ ਰਹੇ ਹੈ ਧਮਾਲ ਐਫਐਮ ਜ਼ਾ ਔਰ ਆਪਕੇ ਇਹ ਜੋ ਸੁਣ ਆਪਕੀ ਸਮਾਜ ਤੱਕ ਮੇਰੀ ਇਹ ਖੂਬਸੂਰਤ ਸੀ ਆਵਾਜ਼ ਜਾ ਰਹੀ ਹੈ ਮੁਝੇ ਕਹਤੇ ਹੈ ਦੀ ਵਨ ਐਂਡ ਓਨਲੀ ਆਜ ਜੀ ਦੀ ਮਲਕ ਐਂਡ ਸ਼ੋਅ ਕਾਲ ਟੀ ਸਟਾਲ ਬਹੁਤ ਹੀ ਆਸਾਨ ਸਾ ਤਰੀਕੇ ਕਰ ਆਪ ਮੇਰੇ ਸ਼ੋਅ ਮੈਂ ਸ਼ੋਅ ਤੋਂ ਮੈਂ ਇਸ ਕੋ ਕਹਤਾ ਹੀ ਨਹੀਂ ਬਲਕਿ ਹਾਂ ਯੇ ਹਮਾਰਾ ਸਾਰਾ ਆਪ ਨਾ ਹੀ ਮੇਰੇ ਆਪ ਲਿਸਨਰ ਹੈ ਨਾ ਹੀ ਮੈਂ ਆਪਕੇ ਲਈ ਆਜ ਹੂੰ ਹਮ ਫੈਮਿਲੀ ਮੈਂਬਰਸ ਹੈ ਠੀਕ ਹੈ ਜੀ ਹਾਂ ਅਭੀ ਹਾਂ ਇੱਕ ਲਿਸਨਰ ਕੋ ਲੇਤੇ ਹੈ ਦੇਖਤੇ ਹੈ ਜੀ ਕੌਣ ਹੈ ਹਮਾਰੇ ਸਾਥ ਅਸਲਾਮ ਵਾਲੇਕੁਮ ਵਾਲੇਕੁਮ ਅਸਲਾਮ ਕੈਸੇ ਹੈ ਜੀ ਕੌਣ ਔਰ ਕਹਾਂ ਸੇ ਬਾਤ ਕਰ ਰਹੀ ਹੈ ਸ਼ਗੁਫਤਾ ਬਾਤ ਕਰ ਰਹੀ ਹੂੰ ਜੀ ਮੈਂ ਸਮਨਾਬਾਦ ਸੇ ਅੱਛਾ ਸ਼ਗੁਫਤਾ ਆਜ ਕਾ ਹਮਾਰਾ ਟੌਪਿਕ ਯੇ ਹੈ ਕਿ ਆਪ ਆਪਣੀ ਮਰਜ਼ੀ ਸੇ ਆਪਣੀ ਸ਼ਾਦੀ ਕਰ ਰਹੀ ਹੈ ਜਾਂ ਆਪਣੇ ਘਰ ਵਾਲੋਂ ਕੀ ਮਰਜ਼ੀ ਸੇ ਅਸਲ ਮੈਂ ਨਾ ਮੈਂ ਸ਼ਾਦੀ ਮੇਰੀ ਹੋ ਚੁੱਕੀ ਹੈ ਮੈਨੇ ਦੂਸਰੀ ਕਾ ਪੁੱਛਾ ਆਪਕੋ ਯੇ ਕਿਆ ਆਪਕੋ ਯੇ ਕੈਸੇ ਪਤਾ ਚਲਾ ਕਿ ਮੈਂ ਅਭੀ ਕਰਨੀ ਹੈ ਮੁਝੇ ਸ਼ਗੁਫਤਾ ਸੱਚ ਮੈਂ ਬਤਾਉਂ ਤੋ ਤੁਮਾ ਸ਼ਗੁਫਤਾ ਸ਼ਗੁਫਤਾ ਮੁਝੇ ਤੁਮਾ ਆਪਕੀ ਜ਼ੁਬਾਨ ਗਧਾ ਖਾ ਰਹੀ ਹੈ ਯੇ ਵਾਲਾ ਗਧਾ ਹਾਂ ਜੋ ਬੈੱਡ ਪੇ ਹੁੰਦਾ ਹੈ ਗਧਾ ਮੈਂ ਗਧਾ ਮੈਂ ਗਧਾ ਠੀਕ ਹੈ ਅੱਛਾ ਮੁਝੇ ਯੇ ਬਤਾਓ ਤੁਮਹਾਰੀ ਪਹਿਲੀ ਸ਼ਾਦੀ ਮੈਂ ਤੁਮਹਾਰੀ ਕਿਉਂ ਕਹਿ ਰਹੇ ਹੈਂ ਆਪਕੋ ਤਮੀਜ਼ ਨਹੀਂ ਬਾਤ ਕਰਨੇ ਕੀ ਆਪਕੀ ਕਹੇ ਨਹੀਂ ਮੈਂ ਆਪਕੀ ਕਹਿ ਹੀ ਨਹੀਂ ਸਕਦਾ ਤੁਮ ਮੇਰੀ ਬੀਵੀ ਤੋ ਹੈ ਕੋਈ ਨਹੀਂ ਮੈਂ ਕਿਸੀ ਕੀ ਤੋਂ ਬੀਵੀ ਹੂੰ ਨਾ ਜਿਸਕੀ ਹੋ ਵੋ ਆਪਕੋ ਆਪ ਕਹੇਗਾ ਮੈਂ ਤੁਮੇ ਤੁਮ ਹੀ ਕਹੂੰਗਾ ਨਹੀਂ ਤੁਮ ਆਪ ਯੇ ਬਦਤਮੀਜ਼ੀ ਆਪਕੋ ਕਿਸੀ ਨੇ ਬਤਾਇਆ ਨਹੀਂ ਕਿ ਛੋਟੋ ਸੇ ਪਿਆਰ ਸੇ ਤਮੀਜ਼ ਸੇ ਬਾਤ ਕਰਨੀ ਨਹੀਂ ਮੈਂ ਅਬ ਦੇਖੋ 17 ਸਾਲ ਕਾ ਹੂੰ ਤੁਮ ਹੋ 38 ਸਾਲ ਕੀ ਕਿਤਨੇ ਸਾਲ ਕੇ 17 ਸਾਲ ਕਾ ਮੈਂ 17 ਸਾਲ ਕਾ ਤੁਮ 38 ਸਾਲ ਕੀ ਹੋ ਮਾਸ਼ਾਅੱਲਾ ਮਾਸ਼ਾਅੱਲਾ ਤੋ ਫਿਰ ਜੋ ਤੁਮੇ ਜੋ ਐਫ ਐਮ ਸੇ ਪੈਸੇ ਮਿਲਤੇ ਹੋਗੇ ਤੁਮ ਤੋ ਪੈਂਪਰ ਪੁੰਪਰ ਹੀ ਖਰੀਦਤੇ ਹੋਗੇ ਹਾਂ ਉਨ ਸਾਰੋ ਕੇ ਪੈਂਪਰਸ ਵੀ ਆਤੇ ਹੈ ਔਰ ਸਮ ਟਾਈਮ ਥੋੜੇ ਬਹੁਤੇ ਮੈਂ ਨੂਡਲਸ ਵੀ ਲੈ ਆਤਾ ਹਾਂ ਹਾਂ ਸਹੀ ਗੱਲ ਅੱਛਾ ਮੁਝੇ ਯੇ ਬਤਾਓ ਜਬ ਤੁਮ ਪਹਿਲੀ ਸ਼ਾਦੀ ਮੈਂ ਤੁਹਾਰੇ ਬੱਚੇ ਕਿਤਨੇ ਪਹਿਲੀ ਕਿਆ ਮਤਲਬ ਮੇਰੀ ਇੱਕ ਹੀ ਸ਼ਾਦੀ ਹੋਈ ਹੈ ਨਹੀਂ ਨਹੀਂ ਕਿਸ ਤਰ੍ਹਾਂ ਕਿਆ ਬੇਹੂਦਾ ਕਿਸਮ ਕੇ ਆਦਮੀ ਹੈ ਨਹੀਂ ਨਹੀਂ ਪਹਿਲੀ ਸ਼ਾਦੀ ਕਿਆ ਮਤਲਬ ਪਹਿਲੀ ਜੋ ਪਹਿਲੀ ਹੁੰਦੀ ਇੱਕ ਹੀ ਸ਼ਾਦੀ ਹੈ ਮੇਰੀ ਨਹੀਂ ਮੁਝੇ ਪਤਾ ਹੈ ਪਹਿਲੀ ਤੁਹਾਰੀ ਔਰ ਹੈ ਅਬ ਕੌਨ ਸੀ ਕਰਨੀ ਹੈ ਮੈਂ ਉਸਕੇ ਬਾਰੇ ਮੈਂ ਪੁੱਛ ਰਹਾ ਹੂੰ ਤੁਮਸੇ ਤੁਮ ਬੜੇ ਨਾ ਵੋ ਤੁਮ ਬਕਾ ਹੀ ਲੇਤੇ ਹੋ ਵੈਸੇ ਨਹੀਂ ਨਹੀਂ ਅਬ ਮੈਂ ਅਸਲ ਹਾਂ ਸ਼ਗੁਫਤਾ ਯੇ ਤੁਮਨੇ ਵਾਕਈ ਅੱਛੀ ਬਾਤ ਕੀ ਦੇਖੋ ਬਾਤ ਜੋ ਹੋਤੀ ਹੈ ਨਾ ਵੋ ਖੁੱਲ ਕੇ ਕਰ ਲੈਣੀ ਚਾਹੀਏ ਜੋ ਮੇਰਾ ਪਹਿਲਾ ਖਾਮਨ ਥਾ ਨਾ ਹਾਂ ਅਬ ਮੈਂ ਤੁਮਨੇ ਬਾਤ ਖੋਲ ਹੀ ਦੀ ਹੈ ਤੋ ਮੈਂ ਬਤਾ ਦੂੰ ਹਾਂ ਜ਼ਰੂਰ ਹੈ ਵੋ ਮੁਝੇ ਮਾਰਤਾ ਥਾ ਅੱਛਾ ਨਹੀਂ ਮਾਰਤਾ ਕਹਾਂ ਪਤਾ ਤੁਮਾਰੇ ਮੂੰਹ ਪੇ ਚਮਾਟੇ ਮਾਰਤਾ ਥਾ ਯਾ ਤੁਮਾਰੇ
नहीं मेरे बाल नोचता था, बाल खींचता था, पूटता था तुम्हारे बाल, बाल पूटता था और मुक्के भी मारता था, जिसमें अंगूठा बाहर नहीं निकाला था, जो हवा डाल के मारा था, जिसमें ऐसे दो उंगलियों में अंगूठा बाहर, हाँ वो जब लगता था ना मुक्के की दर्द कम होती थी, नौ बहुत आसानी कर लेती ना, क्या उसके नाखून काट देती, नहीं नाखून मैंने कई बार काटे हैं, वो उंगल बदल लेता, यानी कि कभी इस वाली से कभी इस वाली से कभी इस वाली, जो आसानी से गुजर जाए वो फिर उस मैंने वाली उंगल कहा कि या मुझे छोड़ दो, ठीक है या मुझे मारना छोड़ दो या मुझे छोड़ दो, लेकिन उसने फिर तुम्हें छोड़ दिया, हाँ उसने फिर दो चार बारी मारा फिर छोड़ दिया, मार के छोड़ दिया, हाँ वक्ती तौर पे, हाँ नहीं नहीं तलाक नहीं दी, हाँ उसने कहा मैं अपनी रीछ तो ला लूं ना, हाँ सही है। अच्छा अब जो तुम दूसरी शादी अगर करना तुम चाहती हो, बल्कि तुम करो, वो मैंने ढूंढ लिया लड़का, कैसा है, अच्छा है, मतलब कैसा दिखता, अच्छा कैसा थोड़ा हेल्दी है, अच्छा एफएम 90 पे है, दनान मोटा उसे कहते हैं, अच्छा जो एक सांस में पूरा गेंडा खा जाता है जी, हां वैसे मेरे होने वाले सरताज को ऐसे लगे, अभी हुआ तो नहीं है ना, हो रहा है, अगर उसके घर वालों को पता चल गया, अच्छा हां अगर उसके घर वालों को शगुफ्ता पता चल गया तो फिर क्या होगा, फिर हम दोनों अलग किराए में के मकान में रह लेंगे, क्योंकि वो मेरे बगैर रह नहीं सकता, अच्छा। मैं उसके बगैर फिलहाल नहीं रह सकती, तुम्हें पता है वो आजकल स्ट्रगल में है, तो मैं उसके साथ उसका साथ दूंगी, कैसे तुम कैसे साथ दो, मैं मतलब उसकी तगारियां पढ़ाएंगी उन्होंने, मैं उसकी बकवास बंद करो, मैं तुम्हें फोन में से थप्पड़ मार देना मुंह पे, नहीं फोन में से कभी थप्पड़ नहीं, मैंने तुम्हें चपेट व्हाट्सएप, तुम ज्यादा से ज्यादा मुझे कमीना कह सकती हो फोन में, थप्पड़ नहीं मार सकती, अच्छा तुम यानी गाने गाली अगले को खुद बताते हो ये दो, ये दोगी तो मुझे पता रहेगा ना कि ये मैं बर्दाश्त में है मेरे कमीना, हाँ ओके, अब तुम्हें अगर मुझे तुम्हें अगर ज्यादा कुछ ज्यादा गुस्सा आए, तुम्हारे नाम का फिर एक गाना भी है, कौन से वाला, सावन का कमीना पवन करे शोर, हाँ ना पहले बंदे ने ना असल च प्रावा काल सुन, प्रावा कौन, प्रावा नहीं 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 प्रावा नहीं, जेदी मलक, जेदी मलक, हाँ अच्छा अच्छा, जेदी तेरा नाम किन्ने रखिया, मेरे नाना जी ने रखिया सी, जेदी जेदी, ओके ओके, जेदी मर्जी, जेदी मर्जी जिदा कहीदा यार, दो सिकट फड़क ले, आ जेदी, हाँ, बहुत अच्छी गल शगुफ्ता, हाँ मैंने तू एक गल सच दस दसनी आज, पूछो पहला जेड़ा तेरा बंदा सी, तेनू दी की तकलीफ की है, बार बार पहला बंदा तू ले ला, सिगरेट पींदा सी, हो पींदा सी कदी, तेरी ओ ते मेरे भी कट के पी जांदा सी यार, है कोई एदा मुंह एदा वा जिमे रस्सा पा के तस्वीर खिची, छापर च तरले पाए स्टाइल चेक कर, गल टगे दी नहीं करदा ते करके गल वड्डी कर दिंदा पई, मुकरे गवार गा मुंह है इहदा, इहो जे बंदे नूं बत्ती बंद च वी शाट पै जांदी, ओ बेटे के एफ सी दे मुकाबले ते अपना होटल खोल लिया खे एफ सी, दे एफ सी KFC ते इन्ने फोन कीता, उन्हां नूं कहिंदा चिकन है, ओह कहिंदे है, कहिंदा गल कराओ मेरी ओ फिटे बेशुमार लेकिन मेरी गल कराओ, इहनूं नर्स खून दी बोतल लैण आई ते उहनूं कहिंदा माड़ियां जिहियां विच तुख मलंगा वी पा ली यार, वैसे बहुत फिटे तुहाडा, इहदा मूंह इदां जिद्दां थोड़े ना दिहाड़ी तोड़ी ਜਦੋਂ ਬਾਰਿਸ਼ ਪੈਂਦੀ ਨਾ ਤੇਰੇ ਭਰਾ ਨੂੰ ਸਭ ਤੋਂ ਪਹਿਲੇ ਪਤਾ ਚੱਲਦਾ, ਮੈਂ ਕਿਹਾ ਉਹ ਕਿੱਦਾਂ, ਕਹਿੰਦਾ ਸਾਡੀ ਛੱਤ ਨਹੀਂ ਨਾ ਹੈ, ਯਾਰ ਕਿਹੜੀ ਯਾਰ, ਰਕਸ਼ਾ ਵਾਲੇ ਨੂੰ ਕਹਿੰਦਾ ਸਟੇਡੀਅਮ ਜਾਣਾ, ਉਹ ਕਹਿੰਦਾ ਬਾਈ ਕਿੱਥੇ ਕਰਕੇ ਉਤਰਨਾ, ਤੇ ਕਹਿੰਦਾ ਪਿੱਚ ਤੇ ਲਾ ਦੀ, ਸਟੇਡੀਅਮ ਜਾਣਾ ਤੇ ਪਿੱਚ ਤੇ ਲਾ ਦੀ, ਉਹ ਮਰੋ ਬੇਟੇ, ਹਾਂ ਇਹ ਵੀ ਰਕਸ਼ਾ ਵਾਲੇ ਨੂੰ ਕਹਿੰਦਾ ਲੈਟ ਹਸਪਤਾਲ ਜਾਣਾ, ਉਹ ਇਹਨੂੰ ਵੇਖ ਕਹਿੰਦਾ ਤੈਨੂੰ ਕੀ ਹੋਇਆ, ਆਹੋ ਕਾਹਤੋਂ ਛੱਡਾ, ਸਟੇਡੀਅਮ 'ਚ ਮੈਚ ਦੇਖਣ ਚਲੇ ਗਿਆ, ਉਹ ਵਿਰਾਟ ਕੋਹਲੀ ਨੂੰ ਮੈਨ ਆਫ ਦੀ ਮੈਚ ਮਿਲਿਆ 10 ਲੱਖ, ਤਾਂ ਦੂਰੋਂ ਖਲੋਤਾ ਉਹਨੂੰ ਕਹੀ ਜਾਂਦਾ ਕੋਈ ਜੁੱਤੀ ਕੱਪੜਾ ਬਣਾ ਲਈ, ਡਾਕੂ ਨੂੰ ਕਹੀ ਜਾਵੇ ਆ 500 ਦੀ ਭਾਂਤ ਦੇ ਯਾਰ, ਇਹ ਵੀ ਡਾਕੂ ਹੁੰਦਾ ਸੀ ਉਹ ਸਰਕਸ ਵਾਲਾ ਘੋੜਾ ਨੀ, ਆਹੋ ਉਹਦੇ ਤੇ ਡਕੈਤੀ ਕਰਨ ਗਿਆ ਸਾਰੇ ਗੋਡੇ ਛਲਾ ਲਏ, ਬਦਮਾਸ਼ ਹੁੰਦਾ ਸੀ ਤੇ ਨਾਲੇ ਬਿਮਾਰ ਵੀ ਹੁੰਦਾ ਸੀ, ਤੇ ਹਕੀਮ ਨੂੰ ਬੜਕਾ ਮਾਰ ਮਾਰ ਕੇ ਆਪਣੇ ਮਰਜ਼ ਦੱਸਣ ਦੇ, ਕਿੱਦਾਂ ਓਏ ਮੇਦੇ ਚ ਜਲਨ ਹੁੰਦੀ, ਇਹ ਵੀ ਬਦਮਾਸ਼ ਹੁੰਦਾ ਸੀ
ਐਨ ਨਾਲਦਿਆਂ ਦੇ ਬੂਹੇ ਨੂੰ ਠੁੱਡਾ ਮਾਰ ਕਹਿੰਦਾ ਥੋੜਾ ਜਿਹਾ ਸਾਲ ਲੈਂਦੇ ਹੋ ਗਰਮਾਲੇ ਤੇ ਦਿਲ ਜਲੇ ਲਿਖਾਇਆ ਗਰਮਾਲੇ ਤੇ ਦਿਲ ਜਲੇ ਸਹੀ ਗੱਲ ਹੈ ਮੱਥੇ ਤੇ ਟਿਸ਼ੂ ਬੰਨ ਕੇ ਕਹਿੰਦਾ ਜ਼ਲੀਲ ਸੇਠੀ ਜ਼ਲੀਲ ਸੇਠੀ ਇਹਨਾਂ ਨੇ ਆਪਣੇ ਘਰ ਕੜਿੱਕੀ ਲਾਈ ਵਿੱਚ ਬੁਰਕੀ ਲਾਈ ਕਿ ਚੂਹਾ ਫਸੇਗਾ ਉਹ ਹੈਲਮਟ ਪਾ ਕੇ ਖਾ ਗਿਆ ਹੈਲਮਟ ਪਾ ਕੇ ਖਾ ਗਿਆ ਮੇਰੀ ਤਾਂ ਸ਼ਬਾਜ਼ ਸ਼ਰੀਫ ਦੀ ਇੱਕ ਆਦਤ ਬੜੀ ਮਿਲਦੀ ਹੈ ਮੈਂ ਕਿਹਾ ਉਹ ਕਿਹੜੀ ਕਹਿੰਦਾ ਉਹਨੂੰ ਪੁੱਲ ਬਣਾਉਣ ਦਾ ਸ਼ੌਕ ਆ ਸਾਨੂੰ ਪੁੱਲ ਥੱਲੇ ਮੰਗਣ ਦਾ ਸ਼ੌਕ ਆਹੋ ਇਮਰਾਨ ਖਾਨ ਫੈਸਲਾ ਬਾਹਰ ਆਇਆ ਤੇ ਐਵੇਂ ਘਰ ਸੇਵੀ ਆ ਪਕਾਈ ਜਾਣ ਵੀ ਤੁਹਾਡਾ ਕੀ ਲੈਂਕ ਉਹਦੇ ਨਾਲ ਸਾਡੇ ਵੱਲ ਹੀ ਆਉਣਾ ਏਡਾ ਪਾਗਲ ਆ ਲੱਖ ਲਾਨਤ ਦੀ ਭਾਣ ਮੰਗੀ ਜਾਵੇ ਮਿਸਤਰੀ ਬਣ ਗਿਆ ਤਾਂ ਸੁਬਹਾ ਜਾਂਦਾ ਹੀ 15-16 ਬੋਰੀਆਂ ਦਾ ਮਸਾਲਾ ਰਲਾ ਕੇ ਕਹਿੰਦਾ ਮੈਂ ਨੀ ਕੰਮ ਕਰਨਾ ਇਹਦਾ ਭਰਾ ਫੋਤ ਹੋ ਗਿਆ ਮੈਂ ਕਿਹਾ ਆਇਆ ਓਏ ਜਨਾਜ਼ਾ ਖੜਨਾ ਆ ਕਹਿੰਦਾ ਖਲੋਈਓ ਮੇਰੀਆਂ ਹੈਂਡ ਫਰੀਆਂ ਨੀ ਲੱਭਣ ਦਈਆਂ ਇਹਨਾਂ ਦੇ ਘਰ 50 ਰੁਪਏ ਗਵਾਚੇ ਤੇ ਐਵੀਂ ਘਰਦੇ ਨੂੰ ਕਹੀ ਜਾਵੇ ਕਰ ਆਵਾਂ ਵਜ਼ੂ ਮੈਂ ਮੇਰੇ ਕੋਈ ਕਸਮ ਚੁਕਾਉਣੀ ਤੁਸੀਂ ਗਲੀ ਚੋਂ ਐਂ ਬਾਹਾਂ ਕਰਕੇ ਲੰਘਣ ਦਿਆ ਇੱਕ ਮਾਈ ਕਹਿੰਦੀ ਠੰਡ ਲੱਗਣ ਦੀ ਕਹਿੰਦਾ ਹਾਂ ਉਹ ਕਹਿੰਦੀ ਸੂਟ ਨੂੰ ਅੱਗ ਲਾ ਕੇ ਪਾ ਲਾ ਜੇਲਰ ਲੱਗ ਗਿਆ ਇੱਕ ਕੈਦੀ ਕਹਿੰਦਾ 50 ਰੁਪਏ ਦੇ ਸਿਗਰ ਲਿਆ ਦੀ ਤੇ ਉਹਨੂੰ ਕਹਿੰਦਾ ਮੈਂ ਡਿਊਟੀ ਤੇ ਆ ਜਾ ਆਪ ਲੈ ਆ ਉਹਨੂੰ ਕੱਢਤਾ ਜੱਜ ਲੱਗ ਗਿਆ ਤੇ ਇਹਨੂੰ ਬੜਾ ਦੁੱਖ ਹੋਇਆ ਇੱਕ ਵਾਰੀ ਇਹਨੇ ਫਾਂਸੀ ਦੀ ਸਜ਼ਾ ਦੇ ਕੇ ਕਲਮ ਤੋੜਤਾ ਉਸੇ ਟਾਈਮ ਇੱਕ ਕੁੜੀ ਕਹਿੰਦੀ ਆਪਣਾ ਨੰਬਰ ਤੇ ਲਿਖ ਕੇ ਦਿਓ ਮੇਰੇ ਹੱਥ ਤੇ ਭਾਂਡੇ ਖਿਲਾਰ ਤੇ ਸ਼ੀਸ਼ੇ ਤੋੜ ਤੇ ਮੈਂ ਕਿਹਾ ਕੀ ਹੋਇਆ ਸੁਰਮਾ ਖਾ ਲਿਆ ਕੀ ਮਤਲਬ ਅੱਛਾ ਖਾ ਲਿਆ ਤੇ ਚੜ ਗਿਆ ਇਹਨੂੰ ਇੱਕ ਬੰਦਾ ਕਹਿੰਦਾ ਟਾਈਮ ਕੀ ਹੋਇਆ ਕਹਿੰਦਾ ਸ਼ਾਮ ਦਾ ਟਾਈਮ ਹੋਇਆ ਇਹਨੂੰ ਕਿਸੇ ਨੇ ਪੁੱਛਿਆ ਤੂੰ ਕਦੀ ਕਿਸੇ ਨਾਲ ਪਿਆਰ ਕੀਤਾ ਕਹਿੰਦਾ ਯਾਰ ਜਦੋਂ ਮੇਰੇ ਨਾਲ ਕੋਈ ਨੀ ਕਰਦਾ ਤੇ ਮੈਂ ਕਿਉਂ ਕਿਸੇ ਨਾਲ ਕਰਾਂ ਇਹਦਾ ਬੂਹੇ ਤੇ ਛੋਟੇ ਭਰਾ ਨੂੰ ਕਹਿੰਦਾ ਪਾਣੀ ਪਿਲਾਈ ਉਹ ਕਹਿੰਦਾ ਮੈਂ ਨੀ ਪਿਲਾਉਣਾ ਉਹਨੂੰ ਕਹਿੰਦਾ ਤੈਨੂੰ ਸ਼ਰਮ ਨੀ ਆਉਂਦੀ ਬਦਤਮੀਜ਼ ਅਬੂ ਜੀ ਤੁਸੀਂ ਆਪ ਹੀ ਲੋਟ ਇਹਨੂੰ ਮੈਂ ਪਾਕਿਸਤਾਨੀ ਟੀਮ ਚ ਕੀਪਰ ਲਵਾਤਾ ਤੇ ਇਹਨੂੰ ਪਤਾ ਚੱਲਿਆ ਕਿ ਸੁਬਹਾ ਟੀਵੀ ਤੇ ਮੈਚ ਆਣਾ ਤੇ ਗਲਵਜ਼ਾਂ ਦੇ ਉੱਤੋਂ ਦੀ ਸੋਨੇ ਦੀਆਂ ਅੰਗੂਠੀਆਂ ਪਾ ਕੇ ਫਿਰਦੇ ਆ ਸਟੇਡੀਅਮ ਮੈਚ ਦੇਖਣ ਚਲੇ ਗਿਆ ਤੇ ਦੂਰਬੀਨ ਲੈ ਗਿਆ ਹੈਵੀ ਉਹ ਬਾਲਾਂ ਰੋਕਣ ਦੇ ਤੇ ਇਹਨੂੰ ਲੱਗਣ ਦੇ ਚੌਕੇ ਛਿੱਕੇ ਵੱਜਣ ਦੇ ਇੱਕ ਕੁੜੀ ਨੂੰ ਕਹਿੰਦੀ ਉਹ ਹੈਂਡਸਮ ਭੈਰੇ ਸਟੇਡੀਅਮ 'ਚ ਮੈਚ ਦੇਖਣ ਚਲੇ ਗਿਆ ਆਲੇ ਦੁਆਲੇ ਬੜਾ ਮਾਹੌਲ ਅੰਗਰੇਜ਼ਣੀਆਂ ਬੈਠੀਆਂ ਵਾਈਨ ਪੀ ਰਹੀਆਂ ਇਹਨੇ ਵੀ ਆਪਣੀ ਵਿੱਚ ਸਵਾਹ ਵਾਲੀ ਛੱਲੀ ਕੱਢੀ ਤੇ ਖਾਂਦੇ ਆ ਉੱਥੇ ਲਓ ਜੀ ਨਾਦਰੀ ਨੇ ਇੱਕ ਛੋਟਾ ਜਿਹਾ ਬ੍ਰੇਕ ਲੈਂਦੇ ਹਾਂ ਤੇ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ ਦੇ ਨਾਲ ਦਾਨਿਸ਼ ਭਾਈ ਅਦਨਾਨ ਭਾਈ ਜੇਦੀ ਭਾਈ ਔਰ ਅਬਾਸ ਭਾਈ ਔਰ ਮਾਸ਼ਾਅੱਲਾ ਬੜੀ ਅੱਛੀ ਗੱਲ ਅੱਛਾ ਜੇਦੀ ਭਾਈ ਇਹ ਦੱਸੋ ਇੱਕ ਮਿਸਾਲ ਆ ਕਿ ਤੁਸੀਂ ਸ਼ੋਅ ਕਰ ਰਹੇ ਹੋ ਫਿਰ ਕਦੀ ਬੇਲਹੀਆਂ ਕਾਲਾਂ ਆ ਗਈਆਂ ਨੇ ਅਜੀਬ ਤੁਹਾਡੇ ਫਾਰਮੈਟ ਤੋਂ ਹੀ ਲੈਣਾ ਬਹੁਤ ਅਜੀਬ ਜੀ ਇਦਾਂ ਦੇ ਵਾਕਿਆਤ ਹੁੰਦੇ ਮਤਲਬ ਨਹੀਂ ਕੋਈ ਇਦਾਂ ਦੀ ਕਾਲ ਆਈ ਵੀ ਤੁਸੀਂ ਸ਼ੋਅ ਕਰਦੇ ਕਰੋ ਜ਼ਰਾ ਹੁਣ ਫਰਜ਼ ਕਰ ਲੈਨੇ ਆਪਾਂ ਤੁਸੀਂ ਕਾਲਰ ਹੋ ਤਾਂ ਮੈਂ ਸ਼ੋਅ ਮੈਂ ਕਾਲ ਕਰਦਾ ਜੀ ਹਾਂ ਸੀਰੀਅਸ ਸ਼ੋਅ ਕਰਦੇ ਤੁਸੀਂ ਓਕੇ ਜੀ ਜਿਹੜਾ ਮੈਂ ਟੌਪਿਕ ਜਿਹੜਾ ਕਿ ਮੈਂ ਟੌਪਿਕ ਤੁਹਾਡੇ ਨਾਲ ਅੱਜ ਸ਼ੇਅਰ ਕੀਤਾ ਸੀ ਅੱਜ ਆਪਾਂ ਉੱਤੇ ਗੱਲਾਂ ਕਰਦੇ ਹਾਂ ਤੇ ਕਾਲਿੰਗ ਦਾ ਨੰਬਰ ਮੈਂ ਤੁਹਾਨੂੰ ਦੱਸਿਆ ਦੇਖਦੇ ਹਾਂ ਸਾਡੇ ਨਾਲ ਕੌਣ ਆ ਜੀ ਅਸਲਾਮ ਵਾਲੇਕੁਮ ਵਾਸਲਾਮ ਹੋਰ ਹੈਲੋ ਅਸਲਾਮ ਵਾਲੇਕੁਮ ਤੁਹਾਡੀ ਆਵਾਜ਼ ਨਹੀਂ ਆ ਰਹੀ ਥੋੜਾ ਜਿਹਾ ਲਾਊਡਲੀ ਬੋਲੋ ਥੋੜਾ ਕਰੀਬ ਹੋ ਕੇ ਬੋਲੋ ਜੀ ਹਾਂਜੀ ਭਾਜੀ ਹੋਰ ਕੀ ਹੋ ਰਿਹਾ ਅਲਹਮਦੁਲਿਲਾ ਠੀਕ ਠਾਕ ਮੈਂ ਦੱਸ ਦਿੰਦਾ ਮੈਂ ਕੀ ਕਰ ਰਿਹਾ ਇਸ ਟਾਈਮ ਸ਼ੋਅ ਕਰ ਰਿਹਾ ਅੱਛਾ ਮੈਨੂੰ ਇਹ ਦੱਸੋ ਕੌਣ ਗੱਲ ਕਰ ਰਹੇ ਹੋ ਕਿੱਥੋਂ ਗੱਲ ਕਰ ਰਹੇ ਮਕਸੂਦ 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 ਪਹਿਲੀ ਵਾਰੀ ਕਾਲ ਕੀਤੀ ਸ਼ੋਅ ਦੇ ਵਿੱਚ ਆ ਯਾਰ ਪਹਿਲੀ ਵਾਰੀ ਕਰ ਲਈ ਫਿਰ ਕੀ ਪਰ ਕਰ ਲਈ ਤੇ ਨਹੀਂ ਨਹੀਂ ਬਹੁਤ ਅੱਛਾ ਕੀਤਾ ਮਕਸੂਦ ਮੈਂ ਤੁਹਾਨੂੰ ਵੈਲਕਮ ਕਵਾਂਗਾ ਆਪਣੇ ਸ਼ੋਅ ਦੇ ਵਿੱਚ ਸਤਿ ਬਿਸਮਿਲ੍ਲਾ ਤੇ ਜੀ ਆਇਆਂ ਨੂੰ ਅੱਛਾ ਮੈਨੂੰ ਦੱਸੋ ਤੁਹਾਡੀ ਮਸਰੂਫੀਅਤ ਕੀ ਆ ਸ਼ੁਗਲ ਕੀ ਆ ਤੁਸੀਂ ਕਰਦੇ ਕੀ ਹੋ ਮੈਂ ਮਕਸੂਦ ਹਾਂਜੀ ਹਾਂਜੀ ਮੈਂ ਤੁਹਾਡੇ ਕੋਲ ਸੋਹਣੇ ਭਾਈ ਪੁੱਛ ਰਿਹਾ ਕਿ ਤੁਹਾਡੀ ਮਸਰੂਫੀਅਤ ਕੀ ਹੈ ਸ਼ੁਗਲ ਕੀ ਆ ਤੁਸੀਂ ਕਰਦੇ ਕੀ ਹੋ ਐਵੇਂ ਬਸ ਕਾਲ ਹੋਰ
ਨਹੀਂ ਹੋਰ ਬਿਲਕੁਲ ਠੀਕ ਠਾਕ ਹੋਰ ਤੁਹਾਡੇ ਬਾਲ ਬੱਚੇ ਠੀਕ ਨੇ ਬਿਲਕੁਲ ਅੱਛਾ ਟੌਪਿਕ ਦੀ ਅੱਜ ਗੱਲ ਹੋ ਰਹੀ ਸੀ ਕਿ ਬਹੁਤ ਸਾਰੇ ਐਸੇ ਲੋਕ ਦੇਖੇ ਨੇ ਜਿਹੜੇ ਕਿ ਤਾਲੀਮ ਦੀ ਕਮੀ ਦੀ ਵਜ੍ਹਾ ਤੋਂ ਜਿਹੜਾ ਨਾ ਉਹ ਬਹੁਤ ਜ਼ਿਆਦਾ ਜ਼ਿੰਦਗੀ ਦੇ ਵਿੱਚ ਪਿੱਛੇ ਰਹਿ ਜਾਂਦੇ ਨੇ ਤੁਹਾਡਾ ਇਸ ਬਾਰੇ ਕੀ ਖਿਆਲ ਹੈ ਆਹੋ ਰਹਿ ਜਾਂਦੇ ਆ ਨਹੀਂ ਰਹਿ ਤੇ ਜਾਂਦੇ ਆ ਮਤਲਬ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਾਂ ਤੁਹਾਡੀ ਆਪਣੀ ਤਾਲੀਮ ਕਿੰਨੀ ਹੈ ਜਾਂ ਤੁਸੀਂ ਕਦੀ ਇਹ ਕਮੀ ਮਹਿਸੂਸ ਕੀਤੀ ਹਾਂ ਕੀਤੀ ਹੋਰ ਨਹੀਂ ਹੋਰ ਮੈਂ ਬਿਲਕੁਲ ਠੀਕ ਠਾਕ ਹਾਂ ਅੱਛਾ ਇਹ ਦੱਸੋ ਕਿ ਤੁਹਾਡਾ ਤੁਹਾਡੇ ਖਾਨਦਾਨ ਦੇ ਨਾਲ ਜਿਹੜਾ ਮੇਲ ਵਰਤਾਓ ਆ ਆਪਸ ਦੇ ਵਿੱਚ ਤੁਹਾਡੇ ਰਿਸ਼ਤੇਦਾਰ ਚਾਚੇ ਤਾਏ ਮਾਮੇ ਜਿੰਨੇ ਵੀ ਨੇ ਤੁਹਾਡੇ ਖਾਲਾ ਫੁੱਫੀਆਂ ਮਾਸੀਆਂ ਇਹਨਾਂ ਨਾਲ ਤੁਹਾਡਾ ਮੇਲ ਵਰਤਨ ਕਿਸ ਤਰ੍ਹਾਂ ਦਾ ਹੈ ਸਹੀ ਕੋਈ ਐਸਾ ਤੁਹਾਡਾ ਰਿਸ਼ਤੇਦਾਰ ਜਿਹਨੂੰ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਮੈਸੇਜ ਲਿਖਣਾ ਨਹੀਂ ਹੁੰਦਾ ਮੋਬਾਈਲ ਹੀ ਨਹੀਂ ਐਸਾ ਹੀ ਮਤਲਬ ਤੈਨੂੰ ਨਹੀਂ ਵੀ ਲਿਖਣਾ ਆਉਂਦਾ ਯਾਰ ਤੂੰ ਮੈਸੇਜ ਤੇ ਟਾਈਪ ਕਰਨਾ ਜਿੱਥੋਂ ਤੂੰ ਮੈਨੂੰ ਕਾਲ ਕੀਤੀ ਹਾਂ ਕੀਤੀ ਤੇ ਤੂੰ ਨਾ ਟਾਈਪ ਕਰ ਤੂੰ ਮੈਨੂੰ ਜ਼ੁਬਾਨ ਨਹੀਂ ਦੱਸਦੇ ਬਸ ਦੱਸਣ ਦੇ ਦਿਆਂ ਕੀ ਮੈਸੇਜ ਭਾਈ ਕੀ ਮੈਂ ਇਹ ਪੁੱਛਣਾ ਚਾਹ ਰਿਹਾ ਮੇਰੇ ਵੀਰੇ ਕੀ ਕਰ ਰਹੇ ਕਰ ਕੀ ਰਹੇ ਤੂੰ ਇੱਥੇ ਬੇਟਾ ਮਤਲਬ ਕੀ ਮੈਂ ਲੋਕਾਂ ਦਾ ਦਿਲ ਬਹਿਲਾ ਰਿਹਾ ਔਰ ਉਹ ਲੋਕਾਂ ਕੋ ਪੁੱਛਨੇ ਆ ਕਿ ਅਗਰ ਆਪਣੇ ਰਿਸ਼ਤੇਦਾਰ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਨੇ ਕੋਈ ਗੱਲ ਪਹੁੰਚਾਉਣਾ ਚਾਹੁੰਦੇ ਨੇ ਤੇ ਤੈਨੂੰ ਮੌਕਾ ਮਿਲਿਆ ਹੈ ਤੇਰੀ ਕਾਲ ਮਿਲੀ ਹੋਈ ਆ ਔਨ ਏਅਰ ਤੈਨੂੰ ਪੂਰਾ ਫੈਸਲਾਬਾਦ ਸੁਣਦੇ ਆ ਹੋ ਸਕਦਾ ਉਹ ਰਿਸ਼ਤੇਦਾਰ ਤੇਰਾ ਸੁਣ ਰਿਹਾ ਹੋਵੇ ਤੂੰ ਕੋਈ ਮੈਸੇਜ ਦੇਣਾ ਚਾਹੁੰਦਾ ਹੋਵੇ ਉਹ ਯਾਰ ਉਹ ਮੇਰੇ ਚਾਚੇ ਦਾ ਮੁੰਡਾ ਇੱਕ ਮੋਟਰਸਾਈਕਲ ਲੈ ਗਿਆ ਚਾਬੀ ਗਵਾਇਆ ਉਹਨੂੰ ਮੈਸੇਜ ਉਹਨੂੰ ਕਹਿ ਦੇ ਕਿ ਉਹ ਜਾਂ ਉਹ 200 ਰੁਪਈਆ ਦੇ ਦੇਵੇ ਜਾਂ ਚਾਬੀ ਲੱਭ ਦੇ ਓ ਹੋ ਅੱਛਾ ਮੈਸੇਜ ਯਾਰ ਕਾਲ ਕੀਤੀ ਤੇਰੇ ਪੈਸੇ ਵੀ ਲੱਗ ਰਹੇ ਨੇ ਪੈਕੇਜ ਆ ਮੇਰਾ ਪੈਕੇਜ ਬੇਸ਼ੱਕ ਹੈ ਪੈਕੇਜ ਵੀ ਤੇਰਾ ਪੈਸਿਆਂ ਦੇ ਨਾਲ ਹੋਇਆ ਨਾ ਮਕਸੂਦ ਹਾਂ ਨਾ ਮਕਸੂਦ ਇਹ ਦੱਸ ਤੈਨੂੰ ਮੁਹੱਬਤ ਹੋਈ ਕਿਸੇ ਦੇ ਨਾਲ ਮੈਂ ਆਪਣੀ ਅੰਮੀ ਨਾਲ ਉਹ ਅੰਮੀ ਔਰ ਅੱਬੂ ਨਾਲ ਤਾਂ ਹਰ ਕਿਸੇ ਨੂੰ ਮੁਹੱਬਤ ਹੁੰਦੀ ਹੈ ਦੂਸਰੇ ਵਾਲੀ ਯੂ ਨੋ ਸਮਝ ਰਿਹਾ ਮੇਰੀ ਗੱਲ ਨੂੰ ਮਕਸੂਦ ਹਾਂ ਹੋਰ ਕੀ ਕਰ ਰਿਹਾ ਤੂੰ ਮੈਂ ਸਾਈਕਲ ਕਿਰਾਏ ਤੇ ਦੇ ਰਿਹਾ ਬੇਟਾ ਸਾਈਕਲ ਕਿਰਾਏ ਦੇ ਦੇਣਾ ਹਾਂ ਅੱਛਾ ਕਾਲ ਕਰਕੇ ਤੂੰ ਸਾਈਕਲ ਆਪਣਾ ਬੁੱਕ ਕਰਾ ਲੈ ਜੇ ਤੈਨੂੰ ਕੁਝ ਚਾਹੀਦਾ ਨਹੀਂ ਨਹੀਂ ਮੈਂ ਦੇਖ ਤੇਰੀ ਕਾਲ ਮਿਲ ਗਈ ਅੱਜ ਮੇਰੇ ਇਸ ਖੂਬਸੂਰਤ ਜਿਹੇ ਸ਼ੋਅ ਦੇ ਵਿੱਚ ਕਿਸੇ ਲੜਕੀ ਨਾਲ ਤੈਨੂੰ ਮੁਹੱਬਤ ਜਿਹੜੀ ਤੈਨੂੰ ਬਹੁਤ ਪਿਆਰੀ ਲੱਗਦੀ ਹੋਵੇ ਨਹੀਂ ਯਾਰ ਕੋਈ ਐਸੀ ਮੁਹੱਬਤ ਨਹੀਂ ਤੇਰੀ ਕਿਹੜੀ ਇਹਨਾਂ ਨੇ ਇੱਕ ਕੁੜੀ ਨਾਲ ਮੈਨੂੰ ਕਹਿੰਦਾ 4 ਸਾਲ ਹੋ ਗਏ ਆ ਕਦੀ ਉਹਦੇ ਹੱਥਾਂ 'ਚ ਹੱਥ ਤੱਕ ਨਹੀਂ ਮੈਂ ਪਾਇਆ ਉਹ ਟੁੰਡੀ ਸੀ ਨਾ ਨਹੀਂ ਨਹੀਂ ਮਕਸੂਦ ਇਹ ਤੇਰਾ ਜਿਹੜਾ ਕਜ਼ਨ ਹੈ ਨਾ ਕਸਮੈਲਾ ਜਿਹਾ ਗੱਲ ਠੀਕ ਨਹੀਂ ਕਰ ਰਿਹਾ ਅੱਛਾ ਮੈਨੂੰ ਇਹ ਦੱਸ ਉਹ ਯਾਰ ਕੋਈ ਹੋਰ ਗੱਲ ਕਰ ਹੋਰ ਮਤਲਬ ਤੁਹਾਡੇ ਘਰ 4 ਪਾਈਆਂ ਕਿੰਨੀਆਂ ਮੰਜੀਆਂ ਕਿੰਨੀਆਂ ਕਿੰਨੀਆਂ ਨੇ ਕੀ ਕਰ ਰਿਹਾ ਤੂੰ ਇੱਥੇ ਯਾਰ ਇੱਥੇ ਮੈਂ ਸ਼ੋਅ ਕਰ ਰਿਹਾ ਕੈਸਾ ਲਿਸਨਰ ਅੱਜ ਦੇਖੋ ਕਿਸਮਤ ਦੇ ਵਿੱਚ ਇੱਕ ਖੂਬਸੂਰਤ ਜਿਹਾ ਲਿਸਨਰ ਹੈ ਜੀ ਸਾਡਾ ਸਾਡੇ ਨਾਲ ਮੁਹੱਬਤ ਕਰਦਾ ਹੈ ਇਹ ਅੱਜ ਮੈਨੂੰ ਕਿਹਾ ਸੀਗਾ ਕਿ ਤੁਹਾਡਾ ਮੈਂ ਬੰਦ ਕਰਨ ਲੱਗਾ ਫੋਨ ਯਾਰ ਮਕਸੂਦ ਅੱਲਾ ਤੇਰਾ ਭਲਾ ਕਰੇ ਬਹੁਤ ਠੀਕ ਹੈ ਅੱਛਾ ਤੂੰ ਕੰਮ ਕਰ ਰਿਹਾ ਤੇ ਫੋਨ ਆਇਆ ਇਹ ਮੈਂ ਗੱਲ ਛੇੜੀ ਹੈਲੋ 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 ਸਲਾਮ ਅਲੈਕਮ ਜੀ ਕੌਣ ਔਰ ਕਹਾਂ ਸੇ ਬਾਤ ਕਰ ਭਾਈ ਗਾਣਾ ਸੁਣਾ ਰਹੇ ਹੋ ਯਾਰ ਅੱਗੇ ਮੈਂ ਕਿਹਾ ਭਾਈ ਉਹ ਜਿਹੜਾ ਮੁਹੱਬਤ ਸੱਚੀਆਂ ਵਾਲਾ ਆਖਰੀ ਗਾਣਾ ਫਿਲਮ 'ਚ ਨਹੀਂ ਹਾਂ ਹਾਂ ਉਹ ਜੋ ਵੀਨਾ ਮਾਲਕ ਨੂੰ ਚੁੱਕ ਕੇ ਲੈ ਜਾਂਦੇ ਆ ਉਹ ਸੁਣਾ ਦਿਓ ਬਹੁਤ ਸਾਰੇ ਲਿਸਨਰ ਐਸੇ ਨੇ ਗਜ਼ਲ ਟਾਈਮ ਦਾ ਸ਼ੋਅ ਚੱਲ ਰਿਹਾ ਨਾ ਤੇ ਫੋਨ ਕਰਕੇ ਕਹਿਣਗੇ ਕਿ ਜੀ ਕੋਈ ਫਾਸਟ ਜਿਹਾ ਕੋਈ ਗਾਣਾ ਦੱਸ ਦੇਣਗੇ ਹਵਾ ਹਵਾ ਇਹ ਹਵਾ ਇਹ ਚੱਲ ਟਾਈਮ ਇਹੋ ਜਿਹੇ ਬੰਦੇ ਵਿਆਹ ਵਾਲੀ ਫਿਲਮ 'ਚ ਵੀ ਸਾਈਡ ਜਿਹਾ ਆ ਜਾਂਦੇ ਗੂੰਗਾ ਹੁੰਦਾ ਸੀ ਤਾਂ ਬੋਲੀ ਵਾਲੀ ਕਮੇਟੀ ਪਾ ਲਈ ਹੋ ਚੁੱਕੀ ਨਹੀਂ ਗਈ ਕੁੜੀ ਕਿੱਦਾਂ ਸੈੱਟ ਹੁੰਦੀ ਮੈਂ ਕਿਹਾ ਉਹਦੇ ਸਾਹਮਣੇ ਪੜੀਆਂ ਲਿਖੀਆਂ ਗੱਲਾਂ ਕਰੋ ਸੈੱਟ ਹੋ ਜਾਂਦੀ ਤੇ ਉਹਦੇ ਸਾਹਮਣੇ ਖਲੋ ਕੇ ਪਹਾੜੇ ਯਾਦ ਕਰਨ ਦੇ ਆ 2 2 4 ਪੜੀਆਂ ਲਿਖੀਆਂ ਗੱਲਾਂ ਕਰ ਰਿਹਾ ਲਓ ਜੀ ਸਰ ਬਹੁਤ ਸ਼ੁਕਰੀਆ ਜਿੰਦੀ ਭਾਈ ਬਹੁਤ ਸ਼ੁਕਰੀਆ ਸਨਾਨ ਭਾਈ ਤੁਹਾਡਾ ਬਹੁਤ ਸ਼ੁਕਰੀਆ ਫਿਰ ਤੁਹਾਡੀ ਖਿਦਮਤ 'ਚ ਹਾਜ਼ਰ ਹੋਵਾਂਗੇ ਅੱਜ ਤੱਕ ਲਈ ਇੰਨਾ ਹੀ ਨਾਜ਼ਰੀਨ ਇਹ ਦੋਵੇਂ ਇਹਨਾਂ ਨੂੰ ਫਿਰ ਮੈਂ ਲਿਆਵਾਂਗਾ ਤਿਆਰ ਕਰਕੇ ਨੈਸ਼ਾ ਨੂੰ ਬਹੁਤ ਸ਼ੁਕਰੀਆ ਆਪਣਾ ਬਹੁਤ ਖਿਆਲ ਰੱਖਣਾ ਜੀ ਅੱਲਾ ਹਾਫਿਜ਼